हाँ जी शुरू करो करने। हाँ हाँ जी, बहुत ही सत्कार योग सृजनात्मक सिक्ख्या संसार नाल जुड़े हुए समूह अध्यापक साहबान, हर शनिवार की तरह इस शनिवार नूं भी अज दे दिन अपना 26वां लाइव प्रोग्राम है, जिदे विच जिवें कि तुहानूं सारिआं नूं पता है कि आपां हर शनिवार किसी ना किसी अजिही शख्सियत नूं तुहाडे रूबरू करदे हां, अपने नाल गल्लां बातां करन वास्ते आपां उस मेहमान नूं बुलाउने हां ते अपने तजर्बे आ जिहड़े उह सांझे करदे हां, जिन्हां ने सिक्ख्या दे खेत्र दे विच अलग अलग तरीक्यां दे नाल वक्खरियां वक्खरियां महान प्राप्तियां जिहड़ियां आपां कह सकदे हां, वक्खरे कम है जिहड़े समाज दे विच कह सकदे हां, चाहे वह विद्यार्थियों नूं लैके होण, चाहे वह अपने स्कूलों नूं लैके होण जां होर समाजिक गतिविधियां नूं लैके होण, सो वक्खरा काम करन वाले ते वक्खरा मुकाम हासिल करन वाले वख वख अध्यापक साहबान लेखक साहबान जां इन्हां चीज़ां नाल जुड़े हुए साड़ियां शख्सियतां असीं तुहाडे रूबरू है जिहड़ियां उह कर रहे हैं लगातार, ते इस बार अपना 26वां जिहड़ा लाइव प्रोग्राम है जिहड़े दे विच आपां हुण सारे जणे शामिल होए हां। अज इस प्रोग्राम दे विच जिहड़ी शख्सियत साडे नाल रूबरू हो रही है, जिन्हां नूं अज असीं सुनना है, जिन्हां दीआं प्राप्तियां दा जिन्हां दे कम्मां दा लेखा जोखा जां उहनां दे कम्म करन दे तरीक्यां दा आनंद आपां अज मानणा है कि किस तरह दी उन्होंने अपने अध्यापन किते दौरान किहड़े किहड़े वक्खरे कम्म है जिहड़े अपने विद्यार्थियों दे लई कीते, वक्खरे कम्म है जिहड़े समाज दे लई कीते, सोसायटी दे लई कीते ते थिएटर दे लई कीते। सो उह शख्सियत साडे नाल इस समय रूबरू ने, साडे नाल जुड़े हुए ने, फेसबुक दे उत्ते सिरजनात्मक सिक्ख्या संसार दे नाल जुड़े सारे अध्यापक साहबान जिहड़े तुसीं इस प्रोग्राम नूं लाइव देख रहे हो सुन रहे हो, आपां सारिआं ने डॉक्टर सुरेश मेहता जी जिन्हां नूं आपां इस प्रोग्राम दे विच लाइव तुहाडे कर रहे हां, तो उन्हां दीआं गल्लां बातां आपां सुणनीआं ते उन्हां दीआं प्राप्तियां उन्हां दे समाजिक कम्मां नूं आपां जानणा। सो डॉक्टर सुरेश मेहता जी अजकल बतौर पंजाबी लैक्चरर चौधरी जय मुनी मैमोरियल गौरमेंट सीनियर सैकेंडरी स्कूल कुड़ियां दीनानगर दे विच अपनियां सेवावां जिहड़ियां निभा रहे हैं। सो मेरे लिए माण वाली गल यह है कि जदों मैं 2001-03 दे विच नवांशहर ETT दा कोर्स कर रहा सीगा तां उस समय डॉक्टर सुरेश मेहता जी बतौर पंजाबी लैक्चरर डाइट नौरा दे विच पढ़ाउंदे सीगे, सो मैनूं भी उन्हां तों पढ़न दा मौका मिलिया, 2 साल उन्हां नाल विचरन दा मौका मिलिया, सो जिथे डाइट दे विच असीं उस तरह दीआं सरगर्मियां कुछ कीतियां उन्हां नाल रल के ते उन्हां दी अगवाई दे विच, उस तों बाद भी असीं लगातार 2001-03 तों लैके अज तक वक्खरियां वक्खरियां सरगर्मियां तहत जुड़े हुए हां, ते बतौर मैं गुरु जी भी उन्हां नूं मतलब इस तौर ते देखदा कि मैनूं इस प्रोफैशन की जानकारी देने वाले जां इस प्रोफैशन नाल जोड़न वाले ते इस प्रति मेरी संवेदना नूं उस तरीके दे नाल फड़न वाले डॉक्टर सुरेश मेहता जी अज साडे रूबरू ने, ते उन्हां नाल गल्लां बातां आपां वक्खरियां करांगे। उन्हां ने अध्यापन किते दे विच की कुछ कीता, उन्हां दीआं की प्राप्तियां ने, जिन्हां बारे कुछ सवाल जवाब आपां डॉक्टर सुरेश मेहता जी नाल करने ने, ते उम्मीद है कि आपां सारे जाने इस लाइव प्रोग्राम दे विच हर वार दी तरह कुछ नवीं गल्लां जिहड़ियां सिखांगे, कुछ नवें तजर्बे आ जिहड़े एक दूजे दे नाल सांझे करांगे। सो सब तों पहलां डॉक्टर सुरेश मेहता जी सर तुहाडा स्वागत है जी अज दे इस लाइव प्रोग्राम दे विच। बाकी साडी टीम हर वार दी तरह साडे ग्रुप दे बानी डॉक्टर कुलदीप दीप जी, डॉक्टर इंद्रप्रीत धामी जी, सुखजीवन जी, नवनीत कक्कड़ जी, मैडम मनजिंदर जी ते मैडम रुपिंदर संधु जी, साडा पूरा एडमिन जो इस ग्रुप दा है वह इस ग्रुप दे नाल वक्खरियां वक्खरियां सरगर्मियां दे तौर ते हर वार दी तरह जुड़िया होया, ते अज भी असीं इस प्रोग्राम दे राहीं इन्हां सारे साथियां दे विचार वटांदरे तुहाडे सारयां दे नाल आपां सांझे करने हैं। सो सब तो पहला डॉक्टर सुरेश मेहता जी नूं मैं ये पुछ के
अज दी इस गलबात की शुरुआत करनी चाहांगा कि डॉक्टर साहब अध्यापन किते दे विच आया नूं तुहानूं किन्ना समा हो गया ते थोड़ा अपने परिवारक पिछोकड़ बारे ते अपनी पढ़ाई लिखाई बारे जरूर साडे दर्शकां नूं जिहड़ा ओह जाणू कराओगे। हाँ जी सर, सब तो पहला तां गुरनैप जी तुहाडी समुची टीम दा मैं दिल दीआं गहराइआं तों धन्नवाद कहिंदा कि उन्होंने मैनूं इस प्रोग्राम विच आउण दा मौका दित्ता। सब देख रहे दर्शकां दा भी मैं जिहड़ा है वह दिल दीआं गहराइआं तों धन्नवाद करदा कि अज दे दिन दे विच जिहड़ा है वह मैनूं इत्थे तुसीं देख रहे हो। तो तुसी जिहड़ा प्रश्न कीता है वह है कि मैनू सिक्ख्या जगत विच आया नूं किन्नी देर होगी। लगभग 25 साल पहला गुरनैप जी मैं इस विभाग दे विच आया सां। पहला मैं वक्फ कॉलेजां दे विच नौकरी करन तों बाद 2001 दे विच जिहड़ा है वह सिक्ख्या विभाग दे विच बतौर लैक्चरर भर्ती होया। तुसी मेरे परिवारक पिछोकड़ बारे पुछिया है। मैं एक पेंडू पिछोकड़ का जंपल हाँ। मेरा परिवार जिहड़ा है वह स्वतंत्रता सेनानियों का परिवार है। मेरे दादा जी जिन्होंने देश की आजादी लिए जेलां कट्टियां, ताया जी भी जिहड़े ने वह स्वतंत्रता संग्रामी सन, आजादी घुलाटिए सन। पापा और चाचा जी भी जिहड़े ने वह लोकां दे लई संघर्ष करते रहे। ते इस दे नाल ही एक मेरी होर पछाण है गुरनैप जी के मेरे दादा जी भी जिहड़े ने वह थिएटर दे नाल जुड़े हुए सीगे। मेरे पापा भी थिएटर दे नाल जुड़े हुए सी, चाचा भी थिएटर दे नाल जुड़े हुए सी। सो यह जिहड़ा रंगमंच दा दी गुड़ती है मैनू परिवार दे विच मिली है। सब तो जदों मैनू अक्सर किते कोई इंटरव्यू कीती जांदी है ते मैनू पुछया जांदा है कि तुहाडा रंगमंच दा सफर कदों शुरू होया, ते मैं कह दिंदा हुण हस के कि मैनूं मेरे जिस दिन जन्म होया सीगे ते मेरे पापा जिहड़े सीगे उह रिहर्सल करवा रहे सीगे। ਇਹ ਮੈਨੂੰ ਜਿਨ੍ਹਾਂ ਦੇ ਨਾਲ ਮੈਂ ਪਹਿਲਾਂ ਨਾਟਕ ਕੀਤਾ ਉਹ ਮੈਨੂੰ ਅਕਸਰ ਦੱਸਦੇ ਹੁੰਦੇ ਸੀ, ਹੱਸਦੇ ਹੁੰਦੇ ਸੀਗੇ ਕਿ ਤੇਰਾ ਜਨਮ ਹੀ ਜਿਹੜਾ ਹੈ ਉਹ ਡਰਾਮਿਆਂ ਦੇ ਨਾਲ, ਨਾਟਕਾਂ ਦੇ ਨਾਲ ਹੋਇਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਮੇਰੇ ਪਰਿਵਾਰ ਦਾ ਪਿਛੋਕੜ ਹੈ। ਉਹ ਇੱਕ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਉਹ ਇੱਕ ਪੜ੍ਹਿਆ ਲਿਖਿਆ ਪਰਿਵਾਰ ਸੀ ਤੇ ਲੇਕਿਨ ਉਹਨਾਂ ਨੇ ਆਪਣੇ ਜਿਹੜਾ ਨਿੱਜ ਹਿੱਤ ਤੋਂ ਪਰ ਹਿੱਤ ਦੀ ਜਿਹੜੀ ਹਮੇਸ਼ਾ ਗੱਲ ਕੀਤੀ ਹੈ। ਹਾਂਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਬਚਪਨ ਤੋਂ ਹੀ ਮਤਲਬ ਤੁਹਾਨੂੰ ਗੁੜਤੀ ਹੈ ਜਿਹੜੀ ਉਹ ਥੀਏਟਰ ਦੀ ਮਿਲੀ ਤੇ ਉਹ ਉਸ ਗੁੜਤੀ ਨੂੰ ਤੁਸੀਂ ਅੱਜ ਤੱਕ ਉਸ ਰੂਪ ਦੇ ਵਿੱਚ ਲੈ ਕੇ ਆਪਣਾ ਕੰਮ ਹੈ ਜਿਹੜਾ ਲਗਾਤਾਰ ਜਾਰੀ ਰੱਖਿਆ ਹੋਇਆ ਤੇ ਕਰ ਰਹੇ ਹੋ। ਲਗਭਗ 25 ਸਾਲ ਦਾ ਤਜਰਬਾ ਤੁਹਾਡਾ ਬਤੌਰ ਅਧਿਆਪਨ ਦਾ ਵੀ ਹੈ ਤੇ ਨਾਲ ਥੀਏਟਰ ਦਾ। ਤੁਸੀਂ ਬਚਪਨ ਤੋਂ ਜਿਵੇਂ ਕਹਿ ਰਹੇ ਹੋ ਕਿ ਉਸ ਚੀਜ਼ ਨਾਲ ਤੁਸੀਂ ਜੁੜੇ ਹੋਏ ਹੋ, ਆਪਣੇ ਇਸ ਸਫ਼ਰ ਦੇ ਦੌਰਾਨ ਤੁਸੀਂ ਕੀ ਸੋਚਦੇ ਹੋ ਕਿ ਵਿਦਿਆਰਥੀ ਜੀਵਨ ਦੇ ਵਿੱਚ ਜਿਹੜੀ ਥੀਏਟਰ ਦੀ ਉਹ ਕੀ ਭੂਮਿਕਾ ਹੈ, ਕਿ ਸਕੂਲ ਦੇ ਵਿੱਚ ਥੀਏਟਰ ਨੂੰ ਕਿਵੇਂ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਆਪਾਂ ਲਿਜਾ ਸਕਦੇ ਹਾਂ ਤੇ ਆਪਣੇ ਵਿਦਿਆਰਥੀਆਂ ਦੇ ਵਿੱਚ ਇਸ ਨੂੰ ਲੈ ਕੇ ਜਾ ਸਕਦੇ ਹਾਂ, ਜਾਂ ਉਹਨਾਂ ਦੀ ਵਿਦਿਆਰਥੀਆਂ ਦੀ ਸਿੱਖਣ ਸਿਖਾਉਣ ਦੀ ਜਿਹੜੀ ਪ੍ਰਕਿਰਿਆ ਹੈ ਉਹਦੇ ਵਿੱਚ ਥੀਏਟਰ ਕਿਹੋ ਜਿਹਾ ਰੋਲ ਅਦਾ ਕਰ ਸਕਦਾ ਹੈ? ਬਤੌਰ ਅਧਿਆਪਕ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ ਸਰ? ਗੁਰਨੈਪ ਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇੱਕ ਅਧਿਆਪਕ ਬਹੁਤ ਵੱਡਾ ਰੋਲ ਅਦਾ ਕਰ ਸਕਦਾ ਹੈ। ਮੈਂ ਪਹਿਲੀ ਵਾਰ ਜਿਹੜਾ ਹੈ ਉਹ ਜਦੋਂ ਮਾਣਯੋਗ ਹੈੱਡ ਮਾਸਟਰ ਮੈਨੂੰ ਸਟੇਜ ਤੇ ਲਿਆਉਂਦਾ ਸੀਗਾ, ਆਗਾ ਹਸ਼ਰ ਕਸ਼ਮੀਰੀ ਦਾ ਉਹ ਉਰਦੂ ਨਾਟਕ ਸੀਗਾ, ਜਿਹਦੇ ਵਿੱਚ ਮੈਂ ਪਹਿਲੀ ਵਾਰੀ ਜਿਹੜਾ ਸੀਗਾ ਉਹ ਨਾਲ ਜਿਹੜਾ ਉਹ ਰੋਲ ਪਲੇਅ ਕੀਤਾ, ਇੱਕ ਬੱਚੇ ਦਾ ਜਿਹੜਾ ਸੀਗਾ ਉਹ ਕਰੈਕਟਰ ਸੀਗਾ। ਤੇ ਉਸ ਤੋਂ ਬਾਅਦ ਨਿਰੰਤਰ ਮੇਰੇ ਮਨ ਦੇ ਵਿੱਚ ਐਸੀ ਚੇਟਕ ਲੱਗੀ ਕਿ ਮੈਂ ਅੱਜ ਤੱਕ ਵੀ ਜਿਹੜਾ ਹੈ ਉਹ ਰੰਗਮੰਚ ਤੋਂ ਪਿੱਛੇ ਨਹੀਂ ਹੋ ਸਕਿਆ। ਸੋ ਮੈਨੂੰ ਏਦਾਂ ਲੱਗਦਾ, ਹੁਣ ਏਦਾਂ ਲੱਗਦਾ ਹੈ ਕਿ ਮੈਂ ਜਿਹੜਾ ਪੈਦਾ ਹੀ ਰੰਗਮੰਚ ਦੇ ਲਈ ਹੋਇਆ ਤੇ ਦਿਲ ਕਰਦਾ ਹੈ ਕਿ ਮੇਰੀ ਸਾਰੀ ਜ਼ਿੰਦਗੀ, ਰਹਿੰਦੀ ਜ਼ਿੰਦਗੀ ਵੀ ਜਿਹੜੀ ਆ ਉਹ ਰੰਗਮੰਚ ਦੇ ਲੇਖੇ ਲੱਗ ਜਾਵੇ। ਸੋ ਦੂਸਰੀ ਗੱਲ ਇਹ ਹੈ ਕਿ ਜਦੋਂ ਮੈਂ ਇੱਧਰ ਆਇਆ, ਤੁਸੀਂ ਮੇਰੇ ਵਿਦਿਆਰਥੀ ਹੋ, ਮੈਂ ਤੁਸੀਂ ਪਹਿਲਾਂ ਹੀ ਇਸ ਬਾਰੇ ਦੱਸ ਚੁੱਕੇ ਹੋ
कि कोई भी स्कूल जां किसी भी संस्था दे विच जिथे भी मैं नौकरी की है उत्थे इन्ने सारे विद्यार्थी जिहड़े ने उह मैं पैदा कीते ने कोशिश कीती है कि उह रंगमंच नाल जुड़न। तो रंगमंच जिहड़ा है उह विद्यार्थियां नूं अनुशासन दे विच बणदा है, उहनां नूं जिंदगी जीउण दा ढंग भी सिखाउंदा है। सो अज दे युग दे विच जिहड़े विद्यार्थी ने ਉਹ ਅੱਜ ਵੀ ਜਿਹੜੇ ਨੇ ਉਹ ਰੰਗਮੰਚ ਪ੍ਰਤੀ ਰੁਚਿਤ ਨੇ। ਮੈਂ ਤੁਹਾਨੂੰ ਇੱਕ ਉਦਾਹਰਣ ਦੇਣੀ ਚਾਹੁੰਦਾ ਕਿ ਜਦੋਂ ਮੈਂ ਤੰਗੋਸ਼ਾ ਇੱਕ ਪਠਾਨਕੋਟ ਡਿਸਟ੍ਰਿਕਟ 'ਚ ਅੱਜ ਕੱਲ੍ਹ ਉੱਥੇ ਮੈਂ ਨੌਕਰੀ ਕਰਦਾ ਹੁੰਦਾ ਸੀਗਾ ਤੇ ਉਹ ਜਦੋਂ ਕੋਈ ਗੱਲ ਚੱਲਣੀ ਕਿਸੇ ਜ਼ਿਲ੍ਹਾ ਪੱਧਰ ਦੇ ਉੱਤੇ ਗੱਲ ਕਰਨੀ ਤਾਂ ਡੀਸੀ ਸਾਹਿਬ ਨੇ ਕਦੀ ਕਰ ਤੇ ਇੱਕਦਮ ਨਾਂ ਆ ਜਾਂਦਾ ਸੀਗਾ ਕਿ ਤੰਗੋਸ਼ਾ ਦੇ ਵਿਦਿਆਰਥੀ, ਉੱਥੇ ਪੂਰਾ ਸਕੂਲ ਹੀ ਐਕਟਰਾਂ ਦਾ ਸਕੂਲ ਹੈ ਜਾਂ ਅਦਾਕਾਰਾਂ ਦਾ ਸਕੂਲ ਹੈਗਾ ਹੈ, ਉੱਥੋਂ ਜਿੰਨੇ ਮਰਜ਼ੀ ਵਿਦਿਆਰਥੀ ਲੈ ਲਓ। ਤੋ ਉਹ ਵਿਦਿਆਰਥੀ ਬਹੁਤ ਸਾਰੇ ਵਿਦਿਆਰਥੀ ਜਿਹੜੇ ਨੇ ਉਹ ਨਵਾਂਸ਼ਹਿਰ ਦੇ ਵੀ ਅੱਜ ਵੱਖ ਵੱਖ ਸੀਰੀਅਲਾਂ ਦੇ ਵਿੱਚ ਕੰਮ ਕਰ ਰਹੇ ਨੇ, ਇਸੇ ਤਰ੍ਹਾਂ ਦੇ ਨਾਲ ਹੁਣ ਵੀ ਕੋਈ MA ਥੀਏਟਰ ਕਰ ਰਿਹਾ ਹੈ, ਕੋਈ BA ਥੀਏਟਰ ਦੇ ਵਿੱਚ ਕਰ ਰਿਹਾ ਹੈ। ਸੋ ਵਿਦਿਆਰਥੀ ਜਿਹੜੇ ਨੇ ਜੇ ਇਸ ਪਾਸੇ ਵੱਲ ਆਉਂਦੇ ਨੇ ਤੇ ਬਹੁਤ ਕੁਛ ਸਿੱਖਦੇ ਨੇ। ਬਿਲਕੁਲ ਸਰ, ਬੜੀਆਂ ਚੀਜ਼ਾਂ ਜਿਹੜੀਆਂ ਆਪਾਂ ਸਮਝ ਸਕਦੇ ਹਾਂ ਕਿ ਥੀਏਟਰ ਦੇ ਨਾਲ ਜੁੜੀਆਂ ਹੁੰਦੀਆਂ। ਥੀਏਟਰ ਦੀ ਕਲਾ ਇੱਕ ਅਜਿਹੀ ਕਲਾ ਹੈ ਜਿਹਦੇ ਵਿੱਚ ਸਾਰੀਆਂ ਕਲਾਵਾਂ ਜਿਹੜੀਆਂ ਸ਼ਾਮਿਲ ਹੁੰਦੀਆਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਸੋ ਉਸ ਰੂਪ ਦੇ ਵਿੱਚ ਵਿਦਿਆਰਥੀ ਦੇ ਜੀਵਨ ਦੇ ਵਿੱਚ ਇਹਦੀ ਅਹਿਮ ਭੂਮਿਕਾ ਤੁਹਾਡੇ ਦੱਸਣ ਮੁਤਾਬਕ ਹੋਵੇਗੀ ਹੋਵੇਗੀ। ਤੁਸੀਂ ਹੁਣ ਜਿਸ ਥਾਂ ਦੇ ਉੱਤੇ ਕੰਮ ਕਰ ਰਹੇ ਹੋ, ਜਿਸ ਏਰੀਏ ਦੇ ਵਿੱਚ ਕੰਮ ਕਰ ਰਹੇ ਹੋ, ਉਹ ਸਾਡੇ ਪੰਜਾਬ ਦਾ ਬਾਰਡਰ ਦਾ ਏਰੀਆ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਦੀਨਾਨਗਰ ਪਠਾਨਕੋਟ, ਉਸ ਤਰ੍ਹਾਂ ਦੀਆਂ ਸਥਿਤੀਆਂ ਉੱਥੇ ਹੈ। ਉੱਥੇ ਸਰ ਤੁਹਾਨੂੰ ਮਤਲਬ ਥੀਏਟਰ ਦੇ ਕਲਾਕਾਰ ਲੱਭਣ ਵਾਸਤੇ ਜਾਂ ਥੀਏਟਰ ਦੇ ਵਿਦਿਆਰਥੀ ਜਾਂ ਥੀਏਟਰ ਦੇ ਵਿੱਚ ਰੁਚੀ ਲੈਣ ਵਾਲੇ ਬੱਚੇ ਕਿੰਨੇ ਕੁ ਸੌਖੇ ਮਿਲ ਜਾਂਦੇ ਆ ਜਾਂ ਕਿਹੋ ਜਿਹੇ ਹਾਲਾਤ ਹੈ ਉੱਥੇ ਦੇ? ਗੁਰਨੈਪ ਜੀ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਨਵਾਂਸ਼ਹਿਰ ਤੋਂ ਵਾਪਸ ਜਿਹੜਾ ਗੁਰਦਾਸਪੁਰ ਆਇਆ ਸਾਂ ਤਾਂ ਮੈਨੂੰ ਏਦਾਂ ਲੱਗਾ ਸੀਗਾ ਕਿ ਮੇਰੇ ਹਿਸਾਬ ਦੇ ਨਾਲ ਜਿਹੜਾ ਪੰਜਾਬੀ ਆਧੁਨਿਕ ਪੰਜਾਬੀ ਰੰਗਮੰਚ ਦੀ ਸ਼ੁਰੂਆਤ ਆ ਉਹ ਮੇਰੇ ਇਸ ਇਲਾਕੇ ਤੋਂ ਹੋਈ ਹੈ। ਮੇਰੇ ਕੋਲ ਹੀ ਜਿਹੜਾ ਹੈ ਉਹ ਪ੍ਰੋਫੈਸਰ IC ਨੰਦਾ ਦਾ ਪਿੰਡ ਹੈ ਜਿੱਥੇ ਹਰ ਸਾਲ ਮੈਂ ਆ ਕੇ ਜਿਹੜਾ ਨਾਟਕ ਮੇਲਾ ਸ਼ੁਰੂ ਕਰਾਇਆ ਤੇ ਹਰ ਸਾਲ ਉੱਥੇ ਜਿਹੜਾ ਹੈ ਉਹ ਨਾਟਕ ਮੇਲਾ ਜਿਹੜਾ ਹੈ ਕੀਤਾ ਜਾਂਦਾ ਹੈ। ਤੇ ਮੈਨੂੰ ਲੱਗਦਾ ਸੀਗਾ ਕਿ ਨਾਟਕ ਜਿੱਥੋਂ ਸ਼ੁਰੂ ਹੋਇਆ ਉਹ ਧਰਤੀ ਜਿਹੜੀ ਹੈ ਉਹ ਨਾਟਕ ਦੀਆਂ ਜਾਂ ਰੰਗਮੰਚੀ ਗਤੀਵਿਧੀਆਂ ਤੋਂ ਵਾਂਝੀ ਹੋ ਗਈ ਹੈ ਜਾਂ ਔੜ ਮਾਰੀ ਹੈ। ਤੇ ਮੈਨੂੰ ਮਹਿਸੂਸ ਹੋਇਆ ਕਿ ਮੈਂ ਕਿਉਂ ਸ਼ੁਰੂ ਕਰਾਂ। ਮੇਰੇ ਤੋਂ ਪਹਿਲਾਂ ਡਾਕਟਰ ਨੰਦਾ ਤੋਂ ਬਾਅਦ ਰਜਿੰਦਰ ਭੋਗਲ ਜੀ ਜਿਹੜੀ ਹੈ ਉਹ ਡੈਥ ਤੋਂ ਬਾਅਦ ਜਿਹੜਾ ਇੱਥੇ ਲਗਭਗ ਰੰਗਮੰਚ ਦਾ ਜਿਹੜਾ ਸੀ ਉਹ ਭੋਗ ਪੈ ਚੁੱਕਿਆ ਸੀਗਾ। ਜਦੋਂ ਮੈਂ ਇੱਧਰ ਆਇਆ ਤਾਂ ਮੈਨੂੰ ਬਹੁਤ ਦਿੱਕਤ ਹੋਈ ਕਿਉਂਕਿ ਮੈਨੂੰ ਏਦਾਂ ਲੱਗਦਾ ਸੀਗਾ ਕਿ ਮੇਰੇ ਰਿਸ਼ਤੇਦਾਰ, ਮੇਰੇ ਜਿਹੜੇ ਇਲਾਕੇ ਦੇ ਲੋਕ, ਮੇਰੇ ਜਿਹੜੇ ਸਾਥੀ ਸੀਗੇ ਉਹ ਮੈਨੂੰ ਇਹੀ ਗੱਲ ਕਹਿੰਦੇ ਸੀ ਤੂੰ ਆਹ ਕੀ ਕੰਮ ਕਰ ਫੜ ਲਿਆ ਏ, ਇਹ ਕਰਕੇ ਤੂੰ ਕੀ ਲੈਣਾ ਏ, ਤੁਸੀਂ ਦੋਨੋਂ ਜਿਹੜੇ ਉਹ PhD ਹੈਗੇ ਹੋ, ਦੋਨੇ ਚੰਗੇ ਕਮਾਉਂਦੇ ਹੋ, ਖਾਂਦੇ ਹੋ, ਯੇ ਹੈ ਵੋ ਹੈ। ਸੋ ਮੈਨੂੰ ਲੱਗਾ ਕਿ ਨਹੀਂ, ਮੇਰਾ ਜਿਹੜਾ ਹੈ ਜੀਣ ਦਾ ਜਿਹੜਾ ਉਦੇਸ਼ ਹੈ ਕੁਝ ਹੋਰ ਹੈ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਲੋਕ ਜਿਹੜੇ ਨੇ ਉਹ ਲੋਕਾਂ ਦੇ ਮਜ਼ਾਕ ਦਾ ਪਾਤਰ ਵੀ ਬਣਿਆ, ਮੈਨੂੰ ਬਹੁਤ ਦਿੱਕਤ ਆਈ, ਪਰ ਅੱਜ ਮੈਂ ਇਹ ਗੱਲ ਬੜੇ ਮਾਣ ਦੇ ਨਾਲ ਕਹਿ ਸਕਦਾ ਕਿ ਅੱਜ ਮੇਰੇ ਕੋਲ ਬਹੁਤ ਸਾਰੀਆਂ ਲੜਕੀਆਂ ਕੰਮ ਕਰ ਰਹੀਆਂ। ਮੈਨੂੰ ਲੱਗਦਾ ਕਿ ਪੰਜਾਬ ਦੇ ਆ ਤੇ ਇਸ ਲਈ ਬਹੁਤ ਵੱਡਾ ਗਰੁੱਪ ਜਿਹੜਾ ਹੈ 20-22 ਬੱਚਿਆਂ ਦਾ ਗਰੁੱਪ ਜਿਹੜਾ ਹੈ ਉਹ ਮੇਰੇ ਨਾਲ ਨਿਰੰਤਰ ਕੰਮ ਕਰ ਰਿਹਾ ਹੈ। ਤੇ ਇਸ ਪੱਖੋਂ ਜਿਹੜਾ ਆ ਉਹ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ। ਕਿਸੇ ਕੋਈ ਸਮਾਂ ਸੀਗਾ ਜਦੋਂ ਮੈਂ ਮਿਲਵਾ ਕਰ ਕਰਕੇ ਜਿਹੜੇ ਨੇ ਉਹ ਕਲਾਕਾਰ ਜਿਹੜੇ ਸੀ ਉਹ ਇਕੱਠੀ ਕਰਦਾ ਸੀਗਾ ਤੇ ਅੱਜ ਲੋਕ ਜਿਹੜੇ ਨੇ ਉਹ ਮਿੰਨਤਾਂ ਕਰਦੇ ਨੇ ਕਿ ਸਾਡੇ ਬੱਚੇ ਨੂੰ ਜਿਹੜਾ ਆਪਣੇ ਨਾਲ ਜੋੜੋ। ਈਵਨ ਇੱਥੋਂ ਤੱਕ ਕਿ ਕਿਸੇ ਸਮੇਂ ਦੇ ਵਿੱਚ ਲੜਕੀਆਂ ਦਾ ਮੈਨੂੰ ਸ਼ੁਰੂ ਸ਼ੁਰੂ ਦੇ ਵਿੱਚ ਅਹਿਸਾਸ ਹੋਇਆ ਕਿ ਲੜਕੀਆਂ ਨੂੰ ਲੋਕੀ ਨਹੀਂ ਭੇਜਣਗੇ, ਕਿਸ ਤਰ੍ਹਾਂ ਦੇ ਨਾਲ ਸਰੇਗਾ। ਅੱਜ ਜਿਹੜੀਆਂ ਲੜਕੀਆਂ ਜਿਹੜੀਆਂ ਨੇ ਉਹ 12-13 ਲੜਕੀਆਂ ਜਿਹੜੀਆਂ ਮੇਰੇ ਨਾਲ ਕੰਮ ਕਰ ਰਹੀਆਂ ਨੇ ਔਰ ਲਗਾਤਾਰ ਕਰ ਰਹੀਆਂ ਨੇ। ਜੇ ਮੈਨੂੰ ਕਿਤੇ ਬਾਹਰ ਜਾਣਾ ਪੈਂਦਾ ਜਾਂ ਪਿੱਛੇ ਮੈਂ ਪਟਨਾ ਗਿਆ, ਇੰਦੌਰ ਗਿਆ ਜਾਂ ਕਿਤੇ ਵੀ ਜਾਣਾ ਪੈਂਦਾ ਤੇ ਕਦੀ ਮੈਨੂੰ ਦਿੱਕਤ ਨਹੀਂ ਆਈ। ਕਿਸੇ ਪੇਰੈਂਟਸ ਨੇ ਮੈਨੂੰ ਇਹ ਨਹੀਂ ਕਿਹਾ ਕਿ ਇਹ ਲੜਕੀਆਂ ਨਹੀਂ ਜਾਣਗੀਆਂ ਜਾਂ ਜਿੱਥੇ ਵੀ ਮੇਰੀ ਪੇਸ਼ਕਾਰੀ ਹੈ ਚਾਹੇ ਮੈਂ
प्रीतनगर चला जावा, विरसा विहार चला जावा, जो कितने भी, ईवन मैं बच्चों इतों तक कि हर साल मैं अंदरेटे लैके जाना, हर साल प्रीतनगर लैके सर थोड़ी आवाज कट गई है जी। उनका नेटवर्क ते कमजोर है थोड़ा जा। मेरे ख्याल दे विच डिस्कनेक्ट ना हो गए हुण जी। सुखजीवन नु कहो तालमेल, सुखजीवन तालमेल करो थोड़ा जन नाल। इन्नी देर तक अपने नाल वापस जुड़दे ने, उन्नी देर तक मैं सृजनात्मक सिक्ख्या संसार दे दर्शकां नू इक गल दसनी चाहना। इन्हां दा जिक्र सुरेश मेहता जी ने कीता, मैं सुरेश मेहता नू इस गल्लों बहुत बड़भागा समझदा कि उन्हां ने उस धरती ते जन्म लिया जिहड़ी धरती ते ईश्वर चंद्र नंदा ने जन्म लिया। ईश्वर चंद्र नंदा जिन्हों असीं आई सी नंदा कह दिंदे आ, सिलेबस दे विच शायद आप सारे ने उन्हां दा कोई ना कोई नाटक, मां दा डिप्टी, सुहाग ते होर बहुत सारे नाटक पढ़े होणगे। ओह आई सी नंदा पंजाबी दा पहला नाटककार है ते 1913 दे विच आई सी नंदा पैदा होए सी ते उस धरती ते पैदा होए सी जिस दा संबंध सुरेश मेहता नाल है। वड्डे बंदिया ਦੇ ਨਾਲ ਜੁੜਨਾ ਜਾਂ ਉਹਨਾਂ ਦੀਆਂ ਯਾਦਾਂ ਦੇ ਨਾਲ ਜੁੜਨਾ, ਉਹਨਾਂ ਦੇ ਪਿੰਡਾਂ ਨਾਲ ਜੁੜਨਾ, ਉਹਨਾਂ ਨਾਲ ਕਿਸੇ ਵੀ ਰੂਪ ਦੇ ਵਿੱਚ ਸੰਬੰਧਿਤ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਮਾਣਯੋਗ ਵਰਤਾਰਾ ਹੁੰਦਾ ਹੈ। ਤੇ ਇਹ ਸਾਂਝ ਡਾਕਟਰ ਸੁਰੇਸ਼ ਮਹਿਤਾ ਹੋਰਾਂ ਦੇ ਹਿੱਸੇ ਆਈ ਹੈ। 1913 ਦੇ ਵਿੱਚ ਆਈ ਸੀ ਨੰਦਾ ਦਾ ਪਹਿਲਾ ਨਾਟਕ ਆਇਆ ਸੁਹਾਗ ਦੁਲਹਨ, ਤੇ ਪੰਜਾਬੀ ਨਾਟਕ ਲਗਭਗ ਹੁਣ 107 साल का हो चुके है, तो 8वां साल उसनू लग चुके है। तो असी 8 साल पहला 100 साल जिहड़ी शताब्दी है वो मनाई सी, तो उदों विशेष तौर पर आई सी नंदा का जिक्र होया सी। ते आई सी नंदा का एक संबंध गुरु नाम मैं तुहानूं दसना चाहुंदा इहदे नाल ही जोड़ के विद्यार्थियों के नाल। आई सी नंदा एक विद्यार्थी ही सी जदों रंगमंच दे नाल जुड़िया सी। ਨੋਰਾ ਰਿਚਰਡ ਉਹਦੀ ਟੀਚਰ ਸੀ ਤੇ ਨੋਰਾ ਰਿਚਰਡ ਨੇ ਇੱਕ ਕੰਪੀਟੀਸ਼ਨ ਕਰਾਇਆ ਸੀ, ਨਾਟਕ ਲਿਖਣ ਦਾ ਕੰਪੀਟੀਸ਼ਨ, ਨਾਟਕ ਲਿਖਣ ਤੋਂ ਬਾਅਦ ਨਾਟਕ ਖੇਡਣ ਦਾ ਕੰਪੀਟੀਸ਼ਨ। ਉਹਦੇ ਵਿੱਚ 3 ਵਿਦਿਆਰਥੀ ਜਿਹੜੇ ਫਸਟ ਸੈਕਿੰਡ ਥਰਡ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਵਿਦਿਆਰਥੀ ਬਾਅਦ ਵਿੱਚ ਸਾਇੰਟਿਸਟ ਬਣਿਆ, ਭਟਨਾਗਰ ਸਾਹਿਬ ਸਾਡੇ ਬਹੁਤ ਵੱਡੇ ਸਤਿਕਾਰ ਸਾਇੰਟਿਸਟ ਰਹੇ ਨੇ। ਤੇ ਇੱਕ ਵਿਦਿਆਰਥੀ ਆਪਣੀ ਆਮ ਜ਼ਿੰਦਗੀ ਜੋਈ, ਇੱਕ ਨਾਟਕ ਸੀ ਦੀਨੇ ਦੀ ਬਰਾਤ, ਇੱਕ ਨਾਟਕ ਸੀ ਸੁਹਾਗ। ਜਿਹੜਾ ਤੀਜਾ ਬੰਦਾ ਸੀ ਉਹਨਾਂ ਦੇ ਵਿੱਚ ਉਹ ਆਈ ਸੀ ਨੰਦਾ ਸੀ ਜਿਹਨੇ ਸੁਹਾਗ ਨਾਟਕ ਲਿਖ ਕੇ ਉਦੋਂ ਫਸਟ ਪੋਜੀਸ਼ਨ ਹਾਸਲ ਕੀਤੀ ਸੀ। ਤੇ ਬਾਅਦ ਦੇ ਵਿੱਚ ਉਸੇ ਨਾਟਕ ਨੂੰ ਉਹਨੇ ਖੇਡਿਆ ਵੀ ਸੀ ਤੇ ਖੇਡਣ ਦੇ ਵਿੱਚ ਵੀ ਉਸਨੇ ਪੋਜੀਸ਼ਨ ਪ੍ਰਾਪਤ ਕੀਤੀ ਸੀ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਅਸੀਂ ਵਿਦਿਆਰਥੀਆਂ ਦੇ ਨਾਲ ਸਿੱਖਿਆ ਦੇ ਨਾਲ ਇਹਨੂੰ ਜੁੜ ਕੇ ਦੇਖਦੇ ਹਾਂ ਤਾਂ ਸਾਡੇ ਲਈ ਇਹ ਵੀ ਮਹੱਤਵਪੂਰਨ ਗੱਲ ਹੈ ਕਿ ਪੰਜਾਬੀ ਨਾਟਕ ਦਾ ਜਨਮ ਜਿਹੜਾ ਹੋਇਆ ਉਹ ਵੀ ਇੱਕ ਵਿਦਿਆਰਥੀਆਂ ਦੇ ਮੁਕਾਬਲੇ ਚ ਹੋਇਆ। ਉਹ ਦਿਆ ਸਿੰਘ ਕਾਲਜ ਲਾਹੌਰ ਸੀ ਜਿਹੜਾ, ਉੱਥੇ ਪੜ੍ਹਾਉਂਦੇ ਸੀ ਇਹਨਾਂ ਦੇ ਹਸਬੈਂਡ ਨੂਰਾ ਰਿਚਰਡ ਦੇ, ਤੇ ਉਸ ਕਾਲਜ ਦੇ ਵਿੱਚ ਇਹ ਕੰਪੀਟੀਸ਼ਨ ਹੋਇਆ ਸੀ। ਸੋ ਪੰਜਾਬੀ ਨਾਟਕ ਜੰਮਿਆ ਹੀ ਵਿਦਿਆਰਥੀਆਂ ਦੇ ਮੁਕਾਬਲੇ ਦੇ ਵਿੱਚੋਂ ਹੈ ਤੇ ਇੱਕ ਵਿਦਿਆਰਥੀ ਨਹੀਂ ਪੰਜਾਬੀ ਨਾਟਕ ਨੇ ਜਨਮ ਲਿਆ ਸੀ ਈਸ਼ਵਰ ਚੰਦਰ ਨੰਦਾ ਰਾਹੀਂ। ਸੋ ਈਸ਼ਵਰ ਚੰਦਰ ਨੰਦਾ ਨੂੰ ਵੀ ਇਸ ਬਹਾਨੇ ਆਪਾਂ ਯਾਦ ਕਰ ਰਹੇ ਹਾਂ ਤੇ ਉਸ ਧਰਤੀ ਨਾਲ ਜੁੜੇ ਹੋਏ ਡਾਕਟਰ ਸੁਰੇਸ਼ ਮਹਿਤਾ ਨੂੰ ਵੀ ਆਪਾਂ ਯਾਦ ਕਰ ਰਹੇ ਹਾਂ। ਡਾਕਟਰ ਸੁਰੇਸ਼ ਮਹਿਤਾ ਦੁਬਾਰੇ ਸਾਡੇ ਨਾਲ ਬਸ 1 ਮਿੰਟ ਦੇ ਵਿੱਚ ਜੁੜ ਰਹੇ ਨੇ। ਮੈਂ ਸਿਰਫ ਫਿਲਰ ਦੇ ਤੌਰ ਤੇ ਉਹ ਗੱਲ ਕੰਟੀਨਿਊ ਰੱਖੀ ਸੀ, ਜਾਰੀ ਰੱਖੀ ਸੀ ਤਾਂ ਕਿ ਇਸ ਬਹਾਨੇ ਅਸੀਂ ਥੋੜਾ ਜਿਹਾ ਗੱਲ ਨੂੰ ਵੀ ਕੰਟੀਨਿਊ ਕਰ ਸਕੀਏ ਤੇ ਉਹਦਾ ਜਿਹੜਾ ਹਿਸਟੋਰੀਕਲ ਪਰਸਪੈਕਟਿਵ ਹੈ ਉਹ ਵੀ ਸਾਡੇ ਸਮਝ ਆ ਸਕੇ ਕਿ ਕਿਵੇਂ ਤੰਦਾਂ ਜੁੜਦੀਆਂ ਨੇ। ਜਿਹੜੀ ਗੱਲ ਮਹਿਤਾ ਸਾਹਿਬ ਨੇ ਇੱਕ ਹੋਰ ਬਹੁਤ ਖੂਬਸੂਰਤ ਗੱਲ ਕੀਤੀ ਸੀ ਕਿ ਉਹ ਜੰਮੇ ਨਾਟਕਾਂ ਦੇ ਵਿੱਚ ਨੇ, ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ।
ਜਿਹੜੇ ਬੰਦੇ ਦੇ ਪੁਰਖੇ ਨਾਟਕ ਕਰਦੇ ਹੋਣ, ਜਿਹਦੇ ਦਾਦੇ ਪੜਦਾਦੇ ਨਾਟਕ ਕਰਦੇ ਹੋਣ, ਜਿਹਦੇ ਚਾਚੇ ਤਾਏ ਤੇ ਪਿਤਾ ਨਾਟਕ ਕਰਦੇ ਹੋਣ, ਜਿਹੜਾ ਬੰਦਾ ਨਾਟਕ ਦੀ ਗੁੜਤੀ ਲੈ ਕੇ ਜੰਮਿਆ ਹੋਵੇ, ਉਹ ਬੰਦਾ ਵਾਕਈ ਸੱਚਮੁੱਚ ਵੱਡਾ ਬੰਦਾ ਹੁੰਦਾ ਤੇ ਉਹਦੇ ਕੋਲ ਬਹੁਤ ਕੁਝ ਦੱਸਣ ਨੂੰ, ਬਹੁਤ ਕੁਝ ਸਿੱਖਣ ਨੂੰ ਤੇ ਸਿਖਾਉਣ ਨੂੰ ਹੁੰਦਾ ਹੈ। ਸੋ ਡਾਕਟਰ ਸੁਰੇਸ਼ ਮਹਿਤਾ ਜੀ ਕੋਲੇ ਵੀ ਬਹੁਤ ਕੁਝ ਹੈ, ਕਿਉਂਕਿ ਉਹ ਇੱਕ ਪਾਸੇ ਉਸ ਵੱਡੀ ਇਤਿਹਾਸਕ ਸ਼ਖਸੀਅਤ ਨਾਲ ਜੁੜੇ ਨੇ ਆਈ ਸੀ ਨੰਦਾ ਨਾਲ, ਦੂਜੇ ਪਾਸੇ ਉਸ ਪਰਿਵਾਰ ਨਾਲ ਜੁੜੇ ਹੋਏ ਨੇ ਜਿਹੜਾ ਬਹੁਤ ਲੰਮੇ ਸਮੇਂ ਤੋਂ ਨਾਟਕ ਤੇ ਰੰਗਮੰਚ ਕਰਦਾ ਰਿਹਾ। ਆਗਾ ਹਸਨ ਕਸ਼ਮੀਰੀ ਦਾ ਜ਼ਿਕਰ ਕੀਤਾ ਸੀ ਡਾਕਟਰ ਸੁਰੇਸ਼ ਮਹਿਤਾ ਹੋਰਾਂ ਨੇ। ਆਗਾ ਹਸ਼ਰ ਕਸ਼ਮੀਰੀ ਬਹੁਤ ਪੁਰਾਣਾ ਨਾਟਕਕਾਰ ਹੈ, ਪਾਰਸੀ ਰੰਗਮੰਚ ਵੇਲੇ ਦਾ ਨਾਟਕਕਾਰ ਹੈ। ਉਹਨੇ ਬਹੁਤ ਸਾਰੇ ਨਾਟਕ ਲਿਖੇ ਕਿਸੇ ਦੌਰ ਦੇ ਵਿੱਚ, ਆਈ ਸੀ ਨੰਦਾ ਤੋਂ ਪਹਿਲਾਂ ਉਹ ਨਾਟਕ ਉਰਦੂ ਦੇ ਵਿੱਚ ਜਾਂ ਹਿੰਦੁਸਤਾਨੀ ਭਾਸ਼ਾ ਦੇ ਵਿੱਚ ਹੁੰਦੇ ਸੀ। ਉਹਨਾਂ ਨਾਟਕਾਂ ਦੇ ਵਿੱਚ ਡਾਕਟਰ ਸੁਰੇਸ਼ ਮਹਿਤਾ ਹੋਰਾਂ ਨੇ ਬੱਚੇ ਦਾ ਰੋਲ ਕੀਤਾ ਸੀ, ਇਹ ਵੀ ਆਪਣੇ ਆਪ ਦੇ ਵਿੱਚ ਇਤਿਹਾਸਕ ਗੱਲ ਹੈ। ਸੋ ਅੱਜ ਆਪਾਂ ਡਾਕਟਰ ਸੁਰੇਸ਼ ਮਹਿਤਾ ਹੋਰਾਂ ਰਾਹੀਂ ਬਹੁਤ ਸਾਰੀਆਂ ਇਤਿਹਾਸਕ ਗੱਲਾਂ ਕੀਤੀਆਂ ਨੇ ਤੇ ਕਰਾਂਗੇ। ਡਾਕਟਰ ਸੁਰੇਸ਼ ਮਹਿਤਾ ਜੁੜ ਰਹੇ ਨੇ ਆਪਣੇ ਨਾਲ, ਉਹਨਾਂ ਦਾ ਕਨੈਕਟ ਨਹੀਂ ਹੋ ਰਿਹਾ, ਦੁਬਾਰੇ ਉਹਨਾਂ ਦੀ ਰਿਕੁਐਸਟ ਆ ਚੁੱਕੀ ਹੈ। ਅਗਲੀ ਗੱਲ ਜਿਹੜੀ ਡਾਕਟਰ ਸੁਰੇਸ਼ ਮਹਿਤਾ ਹੋਰਾਂ ਦੇ ਪ੍ਰਸੰਗ ਦੇ ਵਿੱਚ ਜੇ ਆਪਾਂ ਕਰੀਏ ਤਾਂ ਇਹ ਹੈ ਕਿ ਡਾਕਟਰ ਸੁਰੇਸ਼ ਮਹਿਤਾ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਿਆ ਹੈ, ਆਈ ਸੀ ਨੰਦਾ ਦੀ ਯਾਦ ਨੂੰ। ਮਤਲਬ ਉਹਨਾਂ ਦੀ ਯਾਦ ਦੇ ਵਿੱਚ ਆਡੀਟੋਰੀਅਮ ਬਣਾਇਆ, ਉਸ ਇਲਾਕੇ ਦੇ ਵਿੱਚ ਆਪਣੇ ਘਰ ਦੇ ਵਿੱਚ ਥੀਏਟਰ ਬਣਾਇਆ। ਕਿਸੇ ਬੰਦੇ ਨੂੰ ਕੁਝ ਸਮੇਂ ਤੋਂ ਬਾਅਦ ਯਾਦ ਕਰਨਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੁੰਦੀ ਹੈ, ਨਹੀਂ ਤਾਂ ਅਕਸਰ ਅਸੀਂ ਜਿਉਂਦੇ ਜੀ ਲੋਕਾਂ ਦੀ ਚਰਚਾ ਕਰਦੇ ਹਾਂ, ਜਦੋਂ ਬੰਦਾ ਇਸ ਦੁਨੀਆਂ ਤੋਂ ਚਲਾ ਗਿਆ ਤੇ ਅਸੀਂ ਉਹਨੂੰ ਭੁੱਲ ਜਾਂਦੇ ਹਾਂ। ਡਾਕਟਰ ਸੁਰੇਸ਼ ਮਹਿਤਾ ਸਾਡੇ ਨਾਲ ਦੁਬਾਰੇ ਜੁੜ ਚੁੱਕੇ ਨੇ। ਮਹਿਤਾ ਸਾਹਿਬ, ਮੈਂ ਤੁਹਾਡੀ ਗੈਰ ਹਾਜ਼ਰੀ ਚ ਫਿਲਰ ਦੇ ਤੌਰ ਤੇ ਭੂਮਿਕਾ ਅਦਾ ਕੀਤੀ ਹੈ, ਖਾਲੀ ਥਾਂ ਭਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਬਾਰੇ, ਤੁਹਾਡੀ ਗੈਰ ਹਾਜ਼ਰੀ ਚ ਕੁਝ ਗੱਲਾਂ ਕੀਤੀਆਂ ਨੇ। ਸੋ ਹੁਣ ਅਸੀਂ ਜੁੜਦੇ ਹਾਂ ਡਾਕਟਰ ਸੁਰੇਸ਼ ਮਹਿਤਾ ਨਾਲ, ਓਵਰ ਟੂ ਗੁਰਨੈ। ਹਾਂਜੀ, ਥੈਂਕ ਯੂ ਸਰ ਜੀ। ਹਾਂਜੀ ਡਾਕਟਰ ਸਾਹਿਬ, ਹੁਣੇ ਡਾਕਟਰ ਕੁਲਦੀਪ ਜੀ ਨੇ ਦੱਸਿਆ, ਮੈਂ ਵੀ ਤੁਹਾਨੂੰ ਇਹ ਸਵਾਲ ਪੁੱਛਣਾ ਹੀ ਸੀ, ਉਸੇ ਦੇ ਨਾਲ ਜੁੜ ਕੇ ਮੈਂ ਗੱਲ ਸ਼ੁਰੂ ਕਰਾਂ ਕਿ ਤੁਸੀਂ ਜਿੱਥੇ ਵਿਦਿਆਰਥੀਆਂ ਦੇ ਨਾਲ ਨਾਟਕ ਕਰ ਰਹੇ ਹੋ, ਖੁਦ ਥੀਏਟਰ ਦੇ ਨਾਲ ਜੁੜੇ ਹੋਏ ਹੋ, ਉੱਥੇ ਥੀਏਟਰ ਨੂੰ ਜਾਰੀ ਰੱਖਣਾ ਤੇ ਇਸ ਦੇ ਭਵਿੱਖ ਨੂੰ ਲੈ ਕੇ ਚਿੰਤਿਤ ਹੋਣਾ, ਜਿਹਦੇ ਵਿੱਚ ਡਾਕਟਰ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਕਿ ਤੁਸੀਂ ਆਈ ਸੀ ਨੰਦਾ ਮੈਮੋਰੀਅਲ ਆਡੀਟੋਰੀਅਮ ਜਿਹੜਾ ਬਣਾਇਆ ਸਕੂਲ ਦੇ ਵਿੱਚ, ਸੋ ਇਸੇ ਤਰ੍ਹਾਂ ਆਪਣੇ ਆਪਣੇ ਪਰਸਨਲ ਜਗ੍ਹਾ ਦੇ ਵਿੱਚ ਓਪਨ ਏਅਰ ਥੀਏਟਰ ਹੈ ਜਿਹੜਾ ਤੁਸੀਂ ਬਣਾਇਆ, ਇਸ ਨੂੰ ਬਣਾਉਣ ਵਾਸਤੇ ਜਾਂ ਇਸ ਨੂੰ ਚੱਲਦਾ ਰੱਖਣ ਵਾਸਤੇ ਜਾਂ ਇਸ ਨੂੰ ਇਸ ਰੂਪ ਤੱਕ ਲੈ ਕੇ ਆਉਣ ਵਾਸਤੇ ਵਿਚਾਰ ਕਿੱਥੋਂ ਪੈਦਾ ਹੋਏ ਤੇ ਇਹਨੂੰ ਬਣਾਉਣ ਦੇ ਵਿੱਚ ਕੀ ਮੁਸ਼ਕਲਾਂ ਤੁਹਾਨੂੰ ਆਈਆਂ ਤੇ ਜਦੋਂ ਇਹ ਚੀਜ਼ਾਂ ਤਿਆਰ ਹੋਈਆਂ ਤਾਂ ਕਿੰਨੇ ਮਨ ਨੂੰ ਸੰਤੁਸ਼ਟੀ ਤੁਹਾਡੇ ਨੂੰ ਹੋਈ? ਬਹੁਤ ਵਧੀਆ ਪ੍ਰਸ਼ਨ ਕੀਤਾ ਗੁਰਨੈਬ ਜੀ। ਜਦੋਂ ਮੈਂ ਪਹਿਲੀ ਵਾਰੀ ਨਵਾਂ ਸ਼ਹਿਰ ਤੋਂ ਨਾ ਗਰੋਟਾ ਆਇਆ, ਗਰੋਟਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੇਵਾਨੰਦ ਜੀ ਦੀ ਜਿਹੜੀ ਉਹ ਜਨਮ ਭੂਮੀ ਹੈ। ਸੋ ਉੱਥੇ ਆਇਆ ਤੇ ਉੱਥੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਕਿਸੇ ਤਰ੍ਹਾਂ ਹੁਣ ਰੰਗਮੰਚ ਇਸ ਦੀ ਜੜ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਲਾਉਣੀ ਹੈ। ਉੱਥੇ ਜਿਹੜਾ ਸੀਗਾ ਮੈਂ ਇਹ ਸ਼ੁਰੂ ਕੀਤਾ, ਮੈਨੂੰ ਸਹਿਯੋਗ ਮਿਲਿਆ ਉੱਥੋਂ ਦੇ ਪ੍ਰਿੰਸੀਪਲ ਉਸਲੇ ਸ਼੍ਰੀ ਮਾਇਆਧਾਰੀ ਸ਼ਰਮਾ ਜੀ ਉੱਥੇ ਆਫੀਸ਼ੀਏਟ ਕਰ ਰਹੇ ਸੀਗੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਉਸ ਤੋਂ ਬਾਅਦ ਮੈਂ ਥੋੜੀ ਦੇਰ ਬਾਅਦ ਜਿਹੜਾ ਆ ਉਹ ਤੰਗੋ ਸ਼ਾਹ ਆ ਗਿਆ ਤੇ ਤੰਗੋ ਸ਼ਾਹ ਮੈਡਮ ਗੁਰਦੇਵ ਜੀ ਸੀਗੇ ਪ੍ਰਿੰਸੀਪਲ, ਉਹਨਾਂ ਨੇ ਤਾਂ ਇੰਨਾ ਦਿਲ ਖੋਲ ਕੇ ਜਿਹੜਾ ਹੈ ਉਹ ਮੇਰੀ ਮਦਦ ਕੀਤੀ ਤੇ ਮੇਰਾ ਜਿਹੜਾ ਸੀਗਾ ਉਹ ਦਿਲ ਕੀਤਾ ਕਿ ਮੈਂ ਇੱਥੇ ਰੱਜ ਕੇ ਕੰਮ ਕਰਾਂ, ਔਰ ਮੈਂ ਉੱਥੇ ਰੱਜ ਕੇ ਕੰਮ ਕੀਤਾ। ਔਰ ਉਸ ਤੋਂ ਬਾਅਦ ਜਦੋਂ ਮੈਂ ਦੀਨਾਨਗਰ ਆਇਆ ਤੇ ਸਾਡੇ ਪ੍ਰਿੰਸੀਪਲ, ਮੈਂ ਦੀਨਾਨਗਰ ਬੋਇਜ਼ ਦੀ ਗੱਲ ਕਰ ਰਿਹਾ, ਉੱਥੇ ਪ੍ਰਿੰਸੀਪਲ ਜਸਕਰਨਜੀਤ ਸਿੰਘ ਜੀ ਕਾਲੋਂ ਅਜੇ ਵੀ ਉੱਥੇ ਪ੍ਰਿੰਸੀਪਲ ਨੇ, ਤੇ ਉਹਨਾਂ ਨਾਲ ਮੈਂ ਇੱਕ ਗੱਲ ਸ਼ੇਅਰ ਕੀਤੀ ਕਿ ਪ੍ਰਿੰਸੀਪਲ ਸਾਹਿਬ ਮੈਂ ਨਾ ਇਸ ਤਰ੍ਹਾਂ ਦੇ ਨਾਲ ਇੱਥੇ ਜੇ ਐਡੀਟੋਰੀਅਮ ਬਣਾਏ। ਉਹਨਾਂ ਨੇ ਮਤਲਬ ਜਿਹੜਾ ਹੈ ਬਿਲਕੁਲ ਕੁਝ ਸੋਚਿਆ ਹੀ ਨਹੀਂ, ਬਿਨਾਂ ਸੋਚਿਆ ਕਿ ਜਿਹੜਾ ਹੈ ਉਹ ਮੈਨੂੰ ਕਹਿਣ ਲੱਗ ਪਏ ਕਿ ਸ਼ੁਰੂ ਕਰਾਓ ਤੁਸੀਂ। ਸੋ ਉਸ ਸਮੇਂ ਜਿਹੜਾ ਹੈ ਉਹ ਮੈਂ ਉੱਥੇ ਪ੍ਰੋਫੈਸਰ ਆਈ ਸੀ ਨੰਦਾ ਐਡੀਟੋਰੀਅਮ ਜਿਹੜਾ ਬਣਾਇਆ, ਤੇ ਜਦੋਂ ਮੈਡਮ ਅਰੁਣਾ ਚੌਧਰੀ ਜੀ ਪਹਿਲੀ ਵਾਰੀ ਜਿਹੜੇ ਨੇ ਉਹ ਸਿੱਖਿਆ ਮੰਤਰੀ ਬਣੇ ਤੇ ਪਹਿਲਾ ਉਦਘਾਟਨ ਜਿਹੜਾ ਸੀਗਾ ਉਹ ਉਸ ਐਡੀਟੋਰੀਅਮ ਦਾ ਸੀਗਾ, ਤੇ ਉਹ ਐਡੀਟੋਰੀਅਮ ਜਿਹੜਾ ਹੈ
ਉਹ ਮੈਨੂੰ ਲੱਗਦਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਉਹ ਪਹਿਲਾ ਐਡੀਟੋਰੀਅਮ ਸੀਗਾ। ਉਸਦੇ ਨਾਲ ਹੀ ਐਡੀਟੋਰੀਅਮ ਤੱਕ ਅਸੀਂ ਸੀਮਤ ਨਹੀਂ ਰਹੇ, ਅਸੀਂ ਪ੍ਰਿੰਸੀਪਲ ਸੁਜਾਨ ਸਿੰਘ ਦੇ ਨਾਮ ਤੇ ਉੱਥੇ ਲਾਇਬ੍ਰੇਰੀ ਵੀ ਜਿਹੜੀ ਹੈ ਉਸਾਰੀ ਕਰਾਈ, ਔਰ ਸਾਰਾ ਹੀ ਜਿਹੜਾ ਖਰਚਾ ਹੈ ਕਿਸੇ ਗੌਰਮੈਂਟ ਕੋਲੋਂ ਜਾਂ ਸਰਕਾਰੀ ਮਦਦ ਤੋਂ ਬਿਨਾਂ ਅਸੀਂ ਸਮਾਜ ਸੇਵੀ ਸੰਸਥਾਵਾਂ ਦੇ ਕੋਲੋਂ ਜਾਂ ਸਾਡੇ ਬੱਚਿਆਂ ਦੇ ਪੇਰੈਂਟਸ ਕੋਲੋਂ ਜਾਂ ਫਿਰ ਜਿਹੜਾ ਸੀਗਾ ਸਾਡੇ ਕੁਝ ਫੰਡ ਸੀਗੇ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਉਸ ਕੰਮ ਨੂੰ ਨੇਪਰੇ ਚਾੜਿਆ। ਤੇ ਮੇਰੀ ਇੱਛਾ ਹੁਣ ਇਹ ਵੀ ਹੈ ਕਿ ਜਿਸ ਸਕੂਲ ਦੇ ਵਿੱਚ ਮੈਂ ਹੁਣ ਸਰਕਾਰੀ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀਨਾ ਨਗਰ ਦੇ ਵਿੱਚ ਹਾਂ, ਉੱਥੇ ਵੀ ਕੁਛ ਨਾ ਕੁਛ ਜ਼ਰੂਰ ਕਰਾਂ। ਸੋ ਦੇਖੋ ਭਵਿੱਖ ਦੇ ਵਿੱਚ ਜਿਹੜਾ ਹੈ ਉਹ ਕੀ ਹੁੰਦਾ ਹੈ। ਇਸ ਦੇ ਨਾਲ ਹੀ ਫਿਰ ਮੈਨੂੰ ਜਦੋਂ ਮੈਂ ਆਪਣੇ ਪਿਛੋਕੜ ਵੱਲ ਦੇਖਦਾ ਤੇ ਮੈਨੂੰ ਏਦਾਂ ਲੱਗਦਾ ਕਿ ਸਾਨੂੰ ਜਿਹੜਾ ਸੀ ਕੋਈ ਪਲੇਟਫਾਰਮ ਨਹੀਂ ਸੀ ਮਿਲਦਾ, ਅਸੀਂ ਬੜੇ ਸੰਘਰਸ਼ ਦੇ ਨਾਲ ਕੰਮ ਕੀਤਾ ਤੇ ਜਿਹੜੇ ਵਿਦਿਆਰਥੀ ਮੇਰੇ ਨਾਲ ਜੁੜੇ ਨੇ ਇਹਨਾਂ ਨੂੰ ਜਿਹੜਾ ਹੈ ਉਹ ਸੌਖੇ ਤਰੀਕੇ ਦੇ ਨਾਲ ਪਲੇਟਫਾਰਮ ਜਿਹੜਾ ਹੈ ਉਹ ਮਿਲਣਾ ਚਾਹੀਦਾ ਹੈ। ਉਸਦੇ ਲਈ ਜਿਹੜਾ ਸੀ ਮੈਂ ਆਪਣਾ ਜ਼ਮੀਨ ਜਗ੍ਹਾ ਖਰੀਦੀ, ਉਸ ਤੋਂ ਬਾਅਦ ਫਿਰ ਮੈਂ ਉੱਥੇ ਜਿਹੜਾ ਹੈ ਉਹ ਓਪਨ ਏਅਰ ਥੀਏਟਰ ਬਣਾਇਆ ਤੇ ਅੱਜ ਮੈਂ ਉਹ ਜਿਹੜਾ ਓਪਨ ਏਅਰ ਥੀਏਟਰ ਹੈ ਬਿਲਕੁਲ ਅੰਦਰੇਟੇ ਦੀ ਤਰਸ ਦੇ ਉੱਤੇ ਜਿਹੜਾ ਮੈਡਮ ਨੋਰਾ ਰਿਚਰਡ ਸੀ ਨੇ ਜਿੱਦਾਂ ਦਾ ਉੱਥੇ ਬਣਾਇਆ ਉਸੇ ਤਰ੍ਹਾਂ ਦੇ ਨਾਲ ਜਿਹੜਾ ਹੈ ਉਹ ਓਪਨ ਏਅਰ ਥੀਏਟਰ ਦੀ ਜਿਹੜੀ ਮੈਂ ਉੱਥੇ ਉਸਾਰੀ ਕਰਾਈ ਹੈ। ਕੁਝ ਦੇਰ ਬਾਅਦ ਉੱਥੇ ਅਸੀਂ ਜਿਹੜੀਆਂ ਰੰਗਮੰਚੀ ਗਤੀਵਿਧੀਆਂ ਨੇ ਉਹ ਸ਼ੁਰੂ ਕਰਾਂਗੇ। ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਸ਼ੁਰੂ ਸ਼ੁਰੂ ਚ ਮੈਨੂੰ ਜਿਹੜੀ ਹੈ ਸਮੱਸਿਆਵਾਂ ਤੇ ਆਈਆਂ, ਪਰ ਜਦੋਂ ਕੋਈ ਚੀਜ਼ ਬਣ ਜਾਂਦੀ ਹੈ ਜੋ ਮਾਨਸਿਕ ਸਕੂਨ ਹੁੰਦਾ ਉਹਦਾ ਵੀ ਆਪਣਾ ਹੀ ਮਜ਼ਾ ਹੁੰਦਾ। ਬਿਲਕੁਲ ਜੀ ਬਿਲਕੁਲ ਸਰ। ਡਾਕਟਰ ਸਾਹਿਬ ਆਪਾਂ ਸਾਰੇ ਬਹੁਤੇ ਸੱਜਣ ਸਾਡੇ ਅਧਿਆਪਕ ਹੈ, ਅਧਿਆਪਨ ਕਿੱਤੇ ਨਾਲ ਜੁੜੇ ਹੋਏ ਹੈ ਇਸ ਗਰੁੱਪ ਦੇ ਵਿੱਚ, ਮਤਲਬ ਮੈਂਬਰ ਸਾਹਿਬਾਨ ਜਿੰਨੇ ਵੀ ਸਾਡੇ ਹੈ ਅਧਿਆਪਕਾਂ ਦੇ ਰੁਤਬਿਆਂ ਨਾਲ ਜੁੜੇ ਹੋਏ ਹੈ ਤੇ ਅੱਛਾ ਕੰਮ ਚੰਗਾ ਕੰਮ ਆਪਣੇ ਸਕੂਲਾਂ ਦੇ ਵਿੱਚ ਕਰ ਰਹੇ ਹੈ। ਜਿੱਥੋਂ ਤੱਕ ਥੀਏਟਰ ਨੂੰ ਲੈ ਕੇ ਮੇਰਾ ਸਵਾਲ ਹੈ ਕਿ ਸਿੱਖਿਆ ਦਾ ਜਿਹੜਾ ਹੁਣ ਦੌਰ ਹੈ ਜਿਹਦੇ ਵਿੱਚ ਬੜੇ ਸਾਰੇ ਕੰਸੈਪਟ ਸਿੱਖਿਆ ਦੇ ਬਦਲ ਰਹੇ ਹੈ ਕਿ ਬੱਚੇ ਨੂੰ ਸਿਖਾਉਣਾ ਕਿਵੇਂ ਹੈ, ਕਿਵੇਂ ਇਹਨੂੰ ਰੌਚਕ ਬਣਾ ਕੇ ਸਿਖਾਉਣਾ ਹੈ, ਕਿਹੜੇ ਤਰੀਕੇ ਹੋ ਸਕਦੇ ਹੈ, ਅਸੀਂ ਸਿਰਫ ਬੱਚੇ ਨੂੰ ਨੰਬਰਾਂ ਤੱਕ ਸੀਮਤ ਨਾ ਰੱਖੀਏ, ਬੱਚੇ ਦੇ ਅੰਦਰ ਸੰਵੇਦਨਾ ਪੈਦਾ ਹੋਵੇ, ਬੱਚੇ ਦੇ ਅੰਦਰ ਕਲਾਵਾਂ ਪੈਦਾ ਹੋਣ, ਬੱਚੇ ਦੇ ਅੰਦਰ ਉਹ ਰੁਚੀਆਂ ਪੈਦਾ ਹੋਣ ਜਿਹੜੀਆਂ ਸੁਸਾਇਟੀ ਨੂੰ ਜਿਉਂਦਾ ਰੱਖਣ ਵਾਸਤੇ ਤੇ ਸੁਸਾਇਟੀ ਨੂੰ ਚਲਾਉਣ ਵਾਸਤੇ ਬੜੀਆਂ ਜ਼ਰੂਰੀ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੇ ਇੱਕ ਸਿਲੇਬਸ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਉਸ ਸਿਲੇਬਸ ਨੂੰ ਪੜ੍ਹਾਉਣ ਦੇ ਵਿੱਚ ਜਾਂ ਉਸ ਸਿਲੇਬਸ ਨੂੰ ਬੱਚੇ ਤੱਕ ਚੰਗੇ ਤਰੀਕੇ ਦੇ ਨਾਲ ਲੈ ਕੇ ਜਾਣ ਦੇ ਵਿੱਚ ਇੱਕ ਥੀਏਟਰ ਦੀ ਜਿਹੜੀ ਕੀ ਭੂਮਿਕਾ ਤੁਸੀਂ ਦੇਖਦੇ ਹੋ ਕਿ ਕੀ ਭੂਮਿਕਾ ਜਿਹੜੀ ਹੋ ਸਕਦੀ ਹੈ ਇੱਕ ਵਿਦਿਆਰਥੀ ਦੇ ਜੀਵਨ ਦੇ ਵਿੱਚ ਉਹਦੇ ਸਿਲੇਬਸ ਨੂੰ ਲੈ ਕੇ ਜਾਂ ਉਹਦੇ ਸਿੱਖਣ ਸਿਖਾਉਣ ਦੀ ਪ੍ਰਕਿਰਿਆ ਨੂੰ ਲੈ ਕੇ। ਹਾਂ ਗੁਰਨੈਪ ਜੀ, ਬੜਾ ਵਧੀਆ ਪ੍ਰਸ਼ਨ ਹੈ ਤੁਹਾਡਾ। ਜਿਵੇਂ ਕਿ ਮੈਂ ਸ਼ੁਰੂ ਦੇ ਵਿੱਚ ਹੀ ਤੁਹਾਨੂੰ ਦੱਸਿਆ ਕਿ ਮੈਨੂੰ ਇੱਕ ਅਧਿਆਪਕ ਜਿਹੜਾ ਹੈ ਉਹ ਥੀਏਟਰ ਵੱਲ ਲੈ ਕੇ ਆਇਆ। ਉਸ ਤੋਂ ਬਾਅਦ ਅੱਜ ਅਸੀਂ ਦੇਖਦੇ ਹਾਂ ਕਿ ਜਿਹੜਾ ਹੁਣ ਦਾ ਸਿਲੇਬਸ ਹੈ ਸਾਡਾ, ਚਾਹੇ ਉਹ ਸਿਲੇਬਸ ਦੇ ਵਿੱਚ ਸਾਡੇ ਪੰਜਾਬੀ ਦੇ ਵਿੱਚ ਹਿੰਦੀ ਦੇ ਵਿੱਚ ਇਕਾਂਗੀ ਲੱਗੇ ਨੇ, ਪਰ ਉਹਨਾਂ ਨੂੰ ਜਿਹੜਾ ਹੈ ਉਸ ਤਰੀਕੇ ਦੇ ਨਾਲ ਨਹੀਂ ਪੜ੍ਹਾਇਆ ਜਾਂਦਾ। ਮੈਂ ਕਹਿੰਦਾ ਕਿ ਜਿਹੜਾ ਨਾਟਕ ਹੈ ਉਹ ਇੱਕ ਦ੍ਰਿਸ਼ ਕਾਵ ਹੈ, ਉਸਨੂੰ ਜਿਹੜਾ ਹੈ ਮਤਲਬ ਜੇ ਉਸ ਤਰ੍ਹਾਂ ਦੇ ਨਾਲ ਹੀ ਉਸਨੂੰ ਕੀਤਾ ਜਾਵੇ। ਪਰ ਕਈ ਸਮੱਸਿਆਵਾਂ ਨੇ, ਕਿਉਂਕਿ ਇੱਕ ਤਾਂ ਸਭ ਤੋਂ ਵੱਡੀ ਆਰਥਿਕ ਸਮੱਸਿਆ ਹੈ, ਦੂਜੀ ਜਿਹੜੀ ਹੈ ਸਾਡੇ ਸਕੂਲ ਦਾ ਮਾਹੌਲ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਹੈ, ਕੀ ਅਸੀਂ ਕਰ ਸਕਦੇ ਹਾਂ, ਤੀਸਰਾ ਜਿਹੜਾ ਹੈ ਅਸੀਂ ਸਿਲੇਬਸ ਖਤਮ ਵੀ ਕਰਾਉਣਾ ਹੈ ਕਿ ਜੇ ਅਸੀਂ ਉਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕੰਮ ਕਰੀਏ ਤੇ ਕੀ ਉਹ ਸਿਲੇਬਸ ਜਿਹੜਾ ਹੈ ਉਹ ਖਤਮ ਹੋਵੇਗਾ। ਸੋ ਵੱਖ ਵੱਖ ਸਮੱਸਿਆਵਾਂ ਨੇ, ਲੇਕਿਨ ਮੈਂ ਸਾਰਾ ਕੁਛ ਨਹੀਂ ਕਹਿੰਦਾ, ਲੇਕਿਨ ਮੈਂ ਇਹ ਕਹਿੰਦਾ ਕਿ ਕੁਛ ਨਾ ਕੁਛ ਜਿਹੜੀਆਂ ਗਤੀਵਿਧੀਆਂ ਹੋਣੀਆਂ ਚਾਹੀਦੀਆਂ ਨੇ। ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਕਿ ਮੈਂ ਬਹੁਤ ਦੇਰ ਜਿਹੜਾ ਹੈ ਮੈਂ ਤੇ ਡਾਕਟਰ ਪਰਮਜੀਤ ਕਲਸੀ ਜੀ ਇੱਥੇ ਸ਼ੁਰੂਆਤ ਕੀਤੀ DTC ਜਿਹੜੇ ਸਾਡੇ ਜਿਹੜੀਆਂ ਗੇਮਸ ਦਾ ਜਿਹੜਾ ਸੀਗਾ ਉਹ ਚੱਲਦਾ ਰਿਹਾ ਪ੍ਰੋਗਰਾਮ, ਉਹਦੇ ਨਾਲ ਅਸੀਂ ਸੱਭਿਆਚਾਰਕ ਪ੍ਰੋਗਰਾਮ ਜੋੜ ਲਿਆ। ਸੋ 12 ਸਾਲ ਇੱਥੇ ਮੈਂ ਡਿਸਟ੍ਰਿਕਟ ਦੇ ਅਸੀਂ ਦੋਨੋਂ ਕੋਆਰਡੀਨੇਟਰ ਰਹੇ, ਫਿਰ ਮੈਂ ਜਿਹੜਾ ਹੈ ਉਹ ਗੁਰਦਾਸਪੁਰ ਪਠਾਨਕੋਟ ਡਿਸਟ੍ਰਿਕਟ ਵੱਖਰਾ ਬਣ ਗਿਆ ਉੱਥੇ ਵੀ ਰਿਹਾ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਉੱਥੇ ਜਿਹੜੀਆਂ ਇੱਦਾਂ ਦੀਆਂ ਗਤੀਵਿਧੀਆਂ ਸ਼ੁਰੂ ਕੀਤੀਆਂ ਕਿ ਸਕੂਲਾਂ ਦੇ ਵਿੱਚ ਇੱਕ ਜਾਗ ਲੱਗ ਗਈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਉਹ ਨਾਟਕ ਨੂੰ ਜਿਹੜਾ ਹੈ ਉਹ ਲਿਆਂਦਾ ਜਾਵੇ। ਸੋ ਉੱਥੇ ਜਿਹੜਾ ਇਸ ਤਰ੍ਹਾਂ ਦੇ ਨਾਲ ਵਿਦਿਆਰਥੀ ਜਿਹੜੇ ਨੇ ਉਹ ਉਸ ਪਾਸੇ ਰੁਚਿਤ ਹੋਏ, ਅਧਿਆਪਕ ਜਿਹੜੇ ਨੇ ਉਹਨਾਂ ਨੂੰ ਬੜੀ ਹੱਲਾਸ਼ੇਰੀ ਮਿਲੀ
ਕਿ ਉਹ ਜਿਹੜੇ ਨੇ ਉਹ ਜਿਹੜੇ ਸਾਡੇ ਸਿਲੇਬਸ ਤੇ ਇਕਾਂਗੀ ਸੀ ਕਈ ਵਾਰੀ ਅਸੀਂ ਏਦਾਂ ਲਿਖ ਦਿੰਦੇ ਸੀਗੇ ਕਿ ਉਹ ਸਿਲੇਬਸ ਦੇ ਨਾਲ ਸੰਬੰਧਿਤ ਇਕਾਂਗੀ ਹੋਏ ਇਸ ਤਰ੍ਹਾਂ ਦੇ ਨਾਲ ਉਹਨਾਂ ਦੇ ਮੁਕਾਬਲੇ ਜਿਹੜੇ ਉਹ ਅਸੀਂ ਸ਼ੁਰੂ ਕਰਾਏ ਤੇ ਉਹਦੇ ਨਾਲ ਜਿਹੜਾ ਸੀਗਾ ਸਾਡੀਆਂ ਜਿਹੜੀਆਂ ਉਦੇਸ਼ ਸੀਗਾ ਉਹ ਪੂਰਾ ਹੋ ਰਿਹਾ ਸੀਗਾ ਕਿ ਜਿਹੜਾ ਸਾਡਾ ਸਿਲੇਬਸ ਦੇ ਵਿੱਚ ਬੱਚਿਆਂ ਨੂੰ ਦੇਖਣ ਦਾ ਮੌਕਾ ਮਿਲਦਾ ਸੀਗਾ ਸਾਰਾ ਕੁਛ ਜਿਹੜਾ ਸੀਗਾ ਉਹ ਹੁੰਦਾ ਸੀਗਾ ਸੋ ਉਹ ਪ੍ਰੋਗਰਾਮ ਅਜੇ ਵੀ ਕਿਸੇ ਤਰ੍ਹਾਂ ਦੇ ਨਾਲ ਚੱਲ ਰਿਹਾ ਹੈ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੀ ਕਈ ਮੁਕਾਬਲੇ ਹੁੰਦੇ ਨੇ ਪਰ ਉਹ ਮੈਨੂੰ ਲੱਗਦਾ ਕਿ ਸਾਡੇ ਬਹੁਤੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਵਿੱਚ ਭਾਗ ਹੀ ਨਹੀਂ ਲੈਂਦੇ ਸਾ ਇਸ ਤਰ੍ਹਾਂ ਦੇ ਨਾਲ ਉਹ ਜੇ ਪੂਰੀ ਤਰ੍ਹਾਂ ਦੇ ਨਾਲ ਵਿਭਾਗ ਜਿਹੜਾ ਹੈ ਉਹ ਵਧੀਆ ਢੰਗ ਦੇ ਨਾਲ ਮੁਕਾਬਲੇ ਕਰਾਏ ਤੇ ਨਾਲ ਇਹ ਵੀ ਕਹਿ ਦੇਵੇ ਜਾਂ ਇਸ ਤਰ੍ਹਾਂ ਦੇ ਨਾਲ ਨਿਸ਼ਚਿਤ ਕੀਤਾ ਜਾ ਸਕਦਾ ਕਿ ਤੁਹਾਡੇ ਸਿਲੇਬਸ ਦਾ ਹਿੱਸਾ ਹੋਵੇ ਇਹ ਇਕਾਂਗੀ ਜਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਕੁਛ ਕੀਤਾ ਜਾ ਸਕਦਾ ਹੈ ਤੇ ਮੈਂ ਕਹਿੰਦਾ ਕਿ ਵੱਖਰੇ ਤੌਰ ਤੇ ਜੇ ਨਹੀਂ ਯਤਨ ਕੀਤੇ ਜਾ ਸਕਦੇ ਤੇ ਇਹਦੇ ਲਈ ਯਤਨ ਜਿਹੜੇ ਨੇ ਮੁਕਾਬਲਿਆਂ ਦੀ ਵਿਦਿਅਕ ਮੁਕਾਬਲਿਆਂ ਦੀ ਡਿਪਾਰਟਮੈਂਟ ਦੀ ਗਤੀਵਿਧੀਆਂ ਦੀ ਗੱਲ ਕੀਤੀ ਹੈ ਇਹ ਬਿਲਕੁਲ ਸੱਚ ਹੈ ਕਿ ਮਤਲਬ ਸਾਡੇ ਬਹੁਤੇ ਅਧਿਆਪਕ ਉਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੇ ਇਸ ਨੂੰ ਜੇ ਵਿਦਿਆਰਥੀਆਂ ਦੇ ਵਿੱਚ ਅਸੀਂ ਲੈ ਕੇ ਜਾਈਏ ਤੇ ਸਹੀ ਤਰੀਕੇ ਦੇ ਨਾਲ ਲੈ ਕੇ ਜਾਈਏ ਤਾਂ ਕਿੱਥੋਂ ਤੱਕ ਵਿਦਿਆਰਥੀਆਂ ਨੂੰ ਜਿਹੜਾ ਇਹਨਾਂ ਚੀਜ਼ਾਂ ਦਾ ਫਾਇਦਾ ਹੋ ਸਕਦਾ ਜਾਂ ਇੱਕ ਪੂਰੀ ਦੀ ਪੂਰੀ ਲਾਈਨ ਬੱਚੇ ਦੀ ਹੈ ਜਿਹੜੀ ਉਹ ਇਸ ਚੀਜ਼ ਨਾਲ ਬਣ ਸਕਦੀ ਹੈ ਕਿਸੇ ਮੁਕਾਮ ਤੱਕ ਬੱਚਾ ਜਾ ਸਕਦਾ ਮੇਰੇ ਦੋ ਅਧਿਆਪਕ ਇਸ ਅੱਜ ਦੇ ਰੂਬਰੂ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੈ ਡਾਕਟਰ ਕੁਲਦੀਪ ਦੀਪ ਜੀ ਸਾਨੂੰ ਇਸੇ ਤਰ੍ਹਾਂ ਵਿਦਿਅਕ ਮੁਕਾਬਲਿਆਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਸਾਨੂੰ ਮਤਲਬ ਬਤੌਰ ਇਹਨਾਂ ਨੇ ਕਿਸੇ ਨੂੰ ਭਾਸ਼ਣ ਤਿਆਰ ਕਰਵਾਇਆ ਕਿਸੇ ਨੂੰ ਕਵਿਤਾ ਤਿਆਰ ਕਰਵਾਈ ਕਿਸੇ ਨੂੰ ਫਿਰ ਨਾਟਕ ਦੇ ਵਿੱਚ ਅੱਗੇ ਜਾ ਕੇ ਜੋੜਿਆ ਸੋ ਉਹ ਚੀਜ਼ਾਂ ਅੱਜ ਲਗਭਗ ਉਦੋਂ ਤੋਂ ਲੈ ਕੇ 20-25 ਸਾਲ ਹੋ ਗਏ ਆ ਕਿ ਉਹ ਇੱਕ ਲਾਈਨ ਹੈ ਪੂਰੀ ਦੀ ਪੂਰੀ ਜਿਹੜਾ ਇੱਕ ਉਹਨਾਂ ਵਿਦਿਆਰਥੀਆਂ ਦੀ ਬਣ ਚੁੱਕੀ ਹੈ ਜਿਹਦੇ ਵਿੱਚ ਸੁਖਜੀਵਨ ਵੀ ਸਾਡਾ ਉਸੇ ਤਰੀਕੇ ਦਾ ਵਿਦਿਆਰਥੀ ਹੈ ਜਿਵੇਂ ਮੈਂ ਆ ਸ਼ਾਮਿਲ ਹੈ ਸੋ ਇਹਨਾਂ ਚੀਜ਼ਾਂ ਨੂੰ ਖਾਸ ਕਰਕੇ ਪ੍ਰਾਇਮਰੀ ਦੇ ਵਿੱਚ ਜਦੋਂ ਆਪਾਂ ਹੁਣ ਦੇਖਦੇ ਹਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਦੇਖਦੇ ਹਾਂ ਤਾਂ ਬਹੁਤੀਆਂ ਥਾਵਾਂ ਤੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਇਹ ਕਦੋਂ ਮੁਕਾਬਲੇ ਹੁੰਦੇ ਆ ਕਦੋਂ ਇਹਦੀਆਂ ਡੇਟਾਂ ਹੁੰਦੀਆਂ ਕੌਣ ਕੀ ਕਰਾਉਂਦਾ ਕਿਵੇਂ ਹੁੰਦਾ ਸੋ ਇਹ ਵੱਡਾ ਗੈਪ ਹੈ ਜਿਹੜਾ ਇਹਨੂੰ ਜ਼ਰੂਰ ਕਿਤੇ ਨਾ ਕਿਤੇ ਸਾਡੇ ਅਧਿਆਪਕ ਸਾਹਿਬਾਨ ਨੂੰ ਇਸ ਚੀਜ਼ ਦੇ ਉੱਤੇ ਕੰਮ ਕਰਨ ਦੀ ਲੋੜ ਹੈ ਤਾਂ ਕਿ ਬੱਚਿਆਂ ਨੂੰ ਇਹਨਾਂ ਕਲਾਵਾਂ ਦੇ ਨਾਲ ਬੱਚਿਆਂ ਨੂੰ ਇਹਨਾਂ ਯੋਗਤਾਵਾਂ ਦੇ ਨਾਲ ਜਾਂ ਜਿਹੜੀਆਂ ਉਹਨਾਂ ਦੇ ਵਿੱਚ ਪਈਆਂ ਉਹਨਾਂ ਨੂੰ ਕੱਢਣ ਦੀ ਆਪਾਂ ਨੂੰ ਲੋੜ ਹੁੰਦੀ ਹੈ ਸੋ ਇਸ ਤਰੀਕੇ ਦੇ ਨਾਲ ਜ਼ਰੂਰ ਹੈ ਜਿਹੜਾ ਕੰਮ ਉਹ ਕਰਨਾ ਚਾਹੀਦਾ ਸਰ ਮੇਰਾ ਅਗਲਾ ਸਵਾਲ ਹੈ ਕਿ ਬਤੌਰ ਨਿਰਦੇਸ਼ਕ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਹੁਣ ਤੱਕ ਤੁਸੀਂ ਬਤੌਰ ਨਿਰਦੇਸ਼ਕ ਕਿੰਨੀਆਂ ਕੁ ਪੇਸ਼ਕਾਰੀਆਂ ਜਿਹੜੀਆਂ ਕੀਤੀਆਂ ਤੇ ਕਿਹੜੇ ਕਿਹੜੇ ਨਾਟਕਾਂ ਦੀਆਂ ਕੀਤੀਆਂ ਇਹ ਸਾਨੂੰ ਜ਼ਰੂਰ ਦੱਸੋ ਜੀ ਗੁਰਨੈਬ ਜੀ ਲਗਭਗ ਮੇਰੇ ਡਾਕਟਰ ਦੀਪ ਜੀ ਜਾਣਦੇ ਹੋਣੇ ਨੇ ਕਿ ਡਾਕਟਰ ਵਰਮਾ ਜੀ ਦੇ ਅੰਡਰ ਇੱਕ ਮੈਡਮ ਬੀਨਾ ਅਰੋੜਾ ਜੀ ਕੰਮ ਕਰ ਰਹੇ ਨੇ ਉਹ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਮੇਰੇ ਕੋਲ ਡਾਟਾ ਜਿਹੜਾ ਸੀਗਾ ਉਹ ਇਕੱਤਰਿਤ ਕੀਤਾ ਤੇ ਲਗਭਗ 38 ਤੋਂ 38 ਨਾਟਕ ਜਿਹੜੇ ਸੀਗੇ ਉਹ ਹੋਰ ਵੀ ਹੋਣਗੇ ਉਹਨਾਂ ਦੀਆਂ ਪੇਸ਼ਕਾਰੀਆਂ ਜਿਹੜੀਆਂ ਨੇ ਉਹ ਮਤਲਬ ਮੈਂ ਕੀਤੀਆਂ ਨੇ ਔਰ ਕੁਝ ਨਾਟਕ ਤਾਂ ਪਿਛਲਾ ਜਿੱਦਾਂ ਹੁਣ ਸ਼ਤਾਬਦੀਆਂ ਹੁੰਦੀਆਂ ਨੇ ਗੁਰੂ ਨਾਨਕ ਸਾਹਿਬ ਦੀਆਂ 250-300 ਪੇਸ਼ਕਾਰੀਆਂ ਵੀ ਸਾਡੀ ਇੱਕ ਨਾਟਕ ਦੀਆਂ ਹੋਈਆਂ ਨੇ ਸੋ ਇਸ ਤਰ੍ਹਾਂ ਦੇ ਨਾਲ ਨੁੱਕੜ ਸ਼ੈਲੀ ਦੇ ਵਿੱਚ ਬਹੁਤ ਸਾਰੀਆਂ ਪੇਸ਼ਕਾਰੀਆਂ ਹੁੰਦੀਆਂ ਰਹੀਆਂ ਨੇ ਤੇ ਬਹੁਤ ਨਾਟਕ ਜਿਹੜੇ ਨੇ ਉਹ ਮਤਲਬ ਅਸੀਂ ਕੀਤੇ ਨੇ ਭਾਜੀ ਗੁਰਸ਼ਰਨ ਸਿੰਘ ਜੀ ਦੇ ਪਰਮਜੀਤ ਗਿੱਲ ਜੀ ਦੇ ਨਾਟਕ ਨੇ ਜਾਂ ਹੋਰ ਆਪਣੇ ਚਰਨਦਾਸ ਸਿੱਧੂ ਜੀ ਦੇ ਨਾਟਕ ਨੇ ਆਤਮਜੀਤ ਹੋਰਾਂ ਦੇ ਨਾਟਕ ਨੇ ਸੋ ਇਹ ਸਾਰੇ ਨਾਟਕ ਬਹੁਤ ਸਾਰੇ ਨਾਟਕ ਜਿਹੜੇ ਸੀ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਖੇਡਦੇ ਰਹੇ ਹਾਂ ਤੇ ਮੈਨੂੰ ਹੁਣ ਜਿਹੜਾ ਹੈ ਉਹ ਮੈਨੂੰ ਏਦਾਂ ਮਹਿਸੂਸ ਹੋਇਆ ਕਿ ਜਿਹੜਾ ਆ ਉਹ ਮੈਨੂੰ ਨਾਟਕ ਦੇ ਖੇਤਰ ਦੇ ਵਿੱਚ ਮੈਂ ਛੋਟੀਆਂ ਛੋਟੀਆਂ ਪਹਿਲਾਂ ਸਕ੍ਰਿਪਟਸ ਜਿਹੜੀਆਂ ਨੇ ਉਹ ਲਿਆਂਦੀਆਂ ਹੁਣ ਜਿਹੜੇ ਨੇ ਉਹ ਮੈਂ ਆਪਣੇ ਨਾਟਕ ਜਿਹੜੇ ਨੇ ਉਹ ਲਿਖੇ ਵੀ ਨੇ ਤੇ ਉਹ ਕਰ ਵੀ ਰਿਹਾ ਇੱਕ ਨਾਟਕ ਜਿਹੜਾ ਹੈ ਉਹ ਮੇਰਾ ਹੁਣ ਛਪਿਆ ਹੈ ਉਡੀਕ ਤੇ ਇੱਕ ਜਿਹੜਾ ਹੈ ਉਹ ਮਹੀਨੇ ਦੇ 2 ਮਹੀਨਿਆਂ ਤੱਕ ਜਿਹੜਾ ਹੈ ਕਥਾ ਇੱਕ ਕਿੰਨਰ ਦੀ ਜਿਹੜਾ ਕਿ ਬੜਾ ਖੇਡਿਆ ਗਿਆ ਉਹ ਆ ਰਿਹਾ ਹੈ ਇਸ ਤਰ੍ਹਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਨਾਟਕ ਜਿਹੜੇ ਮੇਰੇ ਹੈਗੇ ਨੇ ਉਹ ਛਪ ਕੇ ਜਲਦੀ ਆ ਜਾਣਗੇ ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਸਿਲਸਿਲਾ ਜਿਹੜਾ ਆ ਉਹ ਚੱਲ ਰਿਹਾ ਹੈ
ਡਾਕਟਰ ਸਾਹਿਬ ਇੱਕ ਲੰਬਾ ਤਜਰਬਾ ਤੁਹਾਨੂੰ ਅਧਿਆਪਨ ਦੇ ਕਿੱਤੇ ਦਾ ਹੈ ਤੇ ਉਸਦੇ ਨਾਲ ਨਾਲ ਥੀਏਟਰ ਵੀ ਤੁਹਾਡਾ ਚੱਲਦਾ ਰਿਹਾ ਹੁਣ ਤੱਕ ਤੁਸੀਂ ਤੁਹਾਡੇ ਕਿੰਨੇ ਵਿਦਿਆਰਥੀ ਹੈ ਜਿਹੜੇ ਇਸ ਚੀਜ਼ ਦੇ ਨਾਲ ਜਦੋਂ ਸਕੂਲ ਟਾਈਮ ਤੋਂ ਤੁਸੀਂ ਉਹਨਾਂ ਨੂੰ ਥੀਏਟਰ ਸਿਖਾਇਆ ਤੇ ਉਸ ਤੋਂ ਬਾਅਦ ਲਗਾਤਾਰ ਥੀਏਟਰ ਨਾਲ ਜੁੜੇ ਹੋਏ ਹੈ ਜਾਂ ਅੱਗੇ ਵੀ ਕੋਈ ਉਹਨਾਂ ਨੇ ਆਪਣੀਆਂ ਟੀਮਾਂ ਤਿਆਰ ਕੀਤੀਆਂ ਜਾਂ ਕੋਈ ਇਸ ਤਰ੍ਹਾਂ ਦਾ ਇਹ ਸਿਲਸਿਲਾ ਮਤਲਬ ਥੀਏਟਰ ਦਾ ਤੁਹਾਡੇ ਤੋਂ ਤੁਹਾਡੇ ਵਿਦਿਆਰਥੀਆਂ ਤੱਕ ਕਿੱਥੋਂ ਕੁ ਤੱਕ ਪਹੁੰਚੇ ਹਾਂਜੀ ਸਰ ਆਵਾਜ਼ ਆ ਰਹੀ ਹੈ ਮੇਰੀ ਗੁਰਨੈਬ ਜੀ ਤੁਸੀਂ ਆਪਣਾ ਪ੍ਰਸ਼ਨ ਜਿਹੜਾ ਦੁਹਰਾਓ ਕਿਉਂਕਿ ਆਵਾਜ਼ ਜਿਹੜੀ ਸੀ ਉਹ ਕੱਟ ਰਹੀ ਸੀਗੀ ਓਕੇ ਓਕੇ ਸਰ ਮੈਂ ਗੱਲ ਕਰ ਰਿਹਾ ਸੀ ਤੁਹਾਡਾ ਅਧਿਆਪਨ ਦਾ ਇੱਕ ਲੰਬਾ ਤਜਰਬਾ ਹੈ ਤੇ ਉਸਦੇ ਨਾਲ ਨਾਲ ਥੀਏਟਰ ਦਾ ਵੀ ਇੱਕ ਲੰਬਾ ਤਜਰਬਾ ਹੈ ਤੁਸੀਂ ਹੁਣ ਤੱਕ ਕਿੰਨੇ ਵਿਦਿਆਰਥੀ ਹੈ ਜਿਹੜੀ ਥੀਏਟਰ ਦੇ ਪੈਦਾ ਕੀਤੇ ਉਹਨਾਂ ਦੇ ਵਿੱਚ ਇਹ ਕਲਾ ਪੈਦਾ ਕੀਤੀ ਤੇ ਇਹ ਕਲਾ ਉਹਨਾਂ ਵਿਦਿਆਰਥੀਆਂ ਦੇ ਵਿੱਚ ਅੱਗੇ ਕਿਸ ਰੂਪ ਦੇ ਵਿੱਚ ਚੱਲ ਰਹੀ ਹੈ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਜਾਣੂ ਕਰਾਓ ਜੀ ਹਾਂ ਬੜਾ ਵਧੀਆ ਪ੍ਰਸ਼ਨ ਹੈ ਗੁਰਨੈਬ ਜੀ ਤੁਹਾਡਾ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਸ਼ੁਰੂ ਤੋਂ ਲੈ ਕੇ ਜਦੋਂ ਵਿਦਿਆਰਥੀਆਂ ਦੇ ਨਾਲ ਜੁੜਿਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਦੋਂ ਮੇਰੇ ਕੋਲੋਂ ਸਿੱਖ ਕੇ ਵਿਦਿਆਰਥੀ ਜਾਂ ਪਲੱਸ ਟੂ ਤੱਕ ਵਿਦਿਆਰਥੀ ਸਿੱਖ ਲੈਂਦੇ ਨੇ ਤੇ ਜਲੰਧਰ ਅੰਮ੍ਰਿਤਸਰ ਮੇਰੇ ਲੋਕਲ ਆਪਣੇ ਦੀਨਾਨਗਰ ਦੇ ਜਾਂ ਜ਼ਿਲ੍ਹੇ ਦੇ ਕਾਲਜ ਤਾਂ ਹੈ ਹੀ ਨੇ ਜਿਹੜੇ ਉਹ ਵਿਦਿਆਰਥੀਆਂ ਨੂੰ ਲੈਣ ਦੇ ਲਈ ਆਵਾਜ਼ਾਂ ਮਾਰਦੇ ਨੇ ਮੈਨੂੰ ਹਮੇਸ਼ਾ ਫੋਨ ਕਰਦੇ ਨੇ ਇਹ ਕਾਲਜ ਦੇ ਵਿੱਚ ਵਿਦਿਆਰਥੀ ਜਿਹੜਾ ਆ ਉਹ ਦਾਖਲ ਕਰਾਓ ਅਸੀਂ ਸਾਰੀਆਂ ਫੀਸਾਂ ਉਹਨਾਂ ਦੀਆਂ ਮਾਫ਼ ਕਰ ਦੇਵਾਂਗੇ ਇੱਕ ਤਰ੍ਹਾਂ ਦੇ ਨਾਲ ਜਿਹੜਾ ਹੈ ਉਹ ਵਿਦਿਆਰਥੀ ਜਿਹੜੇ ਨੇ ਉਹ ਘਰਦਿਆਂ ਤੇ ਬੋਝ ਨਹੀਂ ਰਹਿੰਦੇ ਜਿਹੜਾ ਹੈ ਦੂਸਰੀ ਗੱਲ ਇਹ ਹੈ ਕਿ ਮੇਰੇ ਜਿਹੜੇ ਵਿਦਿਆਰਥੀ ਨੇ ਬਹੁਤ ਸਾਰੇ ਵਿਦਿਆਰਥੀ ਕੋਈ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਰ ਰਿਹਾ ਕੋਈ ਲਵਲੀ ਚ ਕਰ ਰਿਹਾ ਕੋਈ ਐਮ ਏ ਥੀਏਟਰ ਕਰ ਰਿਹਾ ਕੋਈ ਬੀ ਏ ਕਰ ਰਿਹਾ ਕੁਝ ਜਿਹੜੇ ਨੇ ਉਹ ਜੀ ਟੀਵੀ ਦੇ ਸੀਰੀਅਲ ਨੇ ਉਹਨਾਂ ਚ ਕੰਮ ਕਰ ਰਿਹਾ ਕੋਈ ਕਿਤੇ ਕਰ ਰਿਹਾ ਸੋ ਇਸ ਤਰ੍ਹਾਂ ਦੇ ਨਾਲ ਜਦੋਂ ਆਪਣੇ ਲਾਏ ਹੋਏ ਬੂਟੇ ਦੇ ਉੱਤੇ ਅਸੀਂ ਫਲ ਫੁੱਲ ਆਉਂਦੇ ਵੇਖਦੇ ਹਾਂ ਤਾਂ ਇੱਕ ਅਜੀਬ ਜਿਹਾ ਸਕੂਨ ਮਿਲਦਾ ਕਿ ਮਤਲਬ ਜਿਸ ਤਰ੍ਹਾਂ ਮੈਨੂੰ ਅੱਜ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰਾ ਇੱਕ ਸ਼ਾਗਿਰਦ ਜਿਹੜਾ ਮੇਰੀ ਇੰਟਰਵਿਊ ਲੈ ਰਿਹਾ ਸੋ ਇਸ ਤਰ੍ਹਾਂ ਦੇ ਨਾਲ ਇੱਕ ਜਿਹੜਾ ਅਧਿਆਪਕ ਕੋਲ ਹੋਰ ਤਾਂ ਕੁਛ ਨਹੀਂ ਹੁੰਦਾ ਪਰ ਉਹਦੇ ਕੋਲ ਇੱਕ ਖੁਸ਼ੀ ਜਿਹੜੀ ਹੈ ਉਹ ਬਹੁਤ ਹੁੰਦੀ ਹੈ ਮੈਨੂੰ ਲੱਗਦਾ ਕਿ ਜਿਹੜੇ ਇਹ ਵਿਦਿਆਰਥੀ ਨੇ ਮੈਂ ਚਾਹੁੰਦਾ ਕਿ ਜਿਹੜੇ ਆ ਉਹ ਸਿੱਖਰਾਂ ਨੂੰ ਛੂ ਜਾਣ ਜਿਹੜਾ ਉਹ ਆਪਣੀਆਂ ਮੰਜ਼ਿਲਾਂ ਹਾਸਿਲ ਕਰਨ ਤੇ ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਆਪਣੇ ਗੁਰਨੈਬ ਜੀ ਜਦੋਂ ਇਹ ਸਕੂਲ ਪੱਧਰ ਤੋਂ ਮੇਰੇ ਨਾਲ ਜੁੜਦੇ ਨੇ ਤਾਂ ਬਾਹਰ ਦੇ ਸਕੂਲਾਂ ਦੇ ਵਿਦਿਆਰਥੀ ਵੀ ਜਿਹੜੇ ਆ ਜਾਂਦੇ ਨੇ ਉਸ ਤੋਂ ਬਾਅਦ ਕੁਝ ਚਿਰ ਪਿੱਛੋਂ ਮੈਨੂੰ ਮਤਲਬ ਮੈਂ ਇਹਨਾਂ ਨੂੰ ਇੱਕ ਗੱਲ ਇੱਕ ਹੁੰਦਾ ਕਿ ਇੱਕ ਬੱਚੋ ਕਰੈਕਟਰ ਤੋਂ ਨਹੀਂ ਡਿੱਗਣਾ ਆਪਣੇ ਕਰੈਕਟਰ ਤੋਂ ਬਿਲਕੁਲ ਨਹੀਂ ਡਿੱਗਣਾ ਦੂਸਰਾ ਨਸ਼ਿਆਂ ਵਾਲੇ ਪਾਸੇ ਨਹੀਂ ਲੱਗਣਾ ਤੇ ਤੀਸਰਾ ਕਿਸੇ ਨੇ ਪੜ੍ਹਨਾ ਬੰਦ ਨਹੀਂ ਕਰਨਾ ਆਹ ਮੇਰੀਆਂ ਤਿੰਨ ਸ਼ਰਤਾਂ ਨੇ ਜੇ ਤੁਸੀਂ ਇਹਨਾਂ ਸ਼ਰਤਾਂ ਦਾ ਪਾਲਣ ਕਰੋਗੇ ਤੇ ਤੁਸੀਂ ਮੇਰੇ ਨਾਲ ਜਿਹੜਾ ਉਹ ਨਿਰੰਤਰ ਥੀਏਟਰ ਕਰਕੇ ਕਰ ਸਕਦੇ ਹੋ ਅਦਰਵਾਈਜ਼ ਜਿਹੜਾ ਹੈ ਤੁਸੀਂ ਚਲੇ ਜਾਓ ਸੋ ਮੈਨੂੰ ਲੱਗਦਾ ਕਿ ਉਹ ਵਿਦਿਆਰਥੀ ਸਾਰੇ ਦੇ ਸਾਰੇ ਮੇਰੇ ਨਾਲ ਜੁੜੇ ਰਹਿੰਦੇ ਨੇ ਬੜੇ ਡਿਸਿਪਲਿਨ ਦੇ ਨਾਲ ਬੜੇ ਅਨੁਸ਼ਾਸਨ ਦੇ ਨਾਲ ਤੇ ਮੈਨੂੰ ਮਜ਼ਾ ਆਉਂਦਾ ਕਿ ਮੈਨੂੰ ਮੈਨੂੰ ਇੱਕ ਗੱਲ ਦਾ ਫਖਰ ਮਹਿਸੂਸ ਹੁੰਦਾ ਕਿ ਮੈਂ ਬਾਹਰ ਖੜੀ ਕਰਕੇ ਕਹਿੰਦਾ ਕਿ ਉਹ ਮੇਰਾ ਵਿਦਿਆਰਥੀ ਹੈ ਉਹ ਮੇਰੇ ਕੋਲੋਂ ਸਿੱਖਿਆ ਹੈ ਜਾਂ ਮੇਰੇ ਬੱਚਿਆਂ ਦੇ ਉੱਤੇ ਅੱਜ ਤੱਕ ਕਦੀ ਵੀ ਕਿਸੇ ਨੇ ਉਂਗਲੀ ਨਹੀਂ ਚੱਕੀ ਮੈਨੂੰ ਇਹ ਗੱਲ ਦਾ ਜਿਹੜਾ ਇੱਕ ਅਲੱਗ ਜਿਹਾ ਸਕੂਨ ਹੁੰਦਾ ਆ ਜਦੋਂ ਮੈਨੂੰ ਕਿਸੇ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਾਣਾ ਤਾਂ ਉਹ ਮਤਲਬ ਇਸ ਗੱਲ ਦਾ ਜਦੋਂ ਕਹਿੰਦੇ ਨੇ ਕਿ ਤੁਹਾਡੇ ਵਿਦਿਆਰਥੀ ਵਾਕਈ ਜਿਹੜੇ ਨੇ ਉਹ ਬਹੁਤ ਵਧੀਆ ਨੇ ਤਾਂ ਜਿਹੜੇ ਨੇ ਉਹ ਅਨੁਸ਼ਾਸਿਤ ਤਰੀਕੇ ਦੇ ਨਾਲ ਰਹਿੰਦੇ ਨੇ ਜਾਂ ਚੰਗੇ ਇਨਸਾਨ ਨੇ ਤਾਂ ਮੈਨੂੰ ਇੱਕ ਅਜੀਬ ਜਿਹਾ ਜਿਹੜਾ ਉਹ ਸਕੂਨ ਮਿਲਦਾ ਆ ਬਹੁਤ ਵਧੀਆ ਗੱਲ ਸਰ ਸਰ ਹੁਣ ਤੱਕ ਤੁਹਾਡੇ ਕਿਹੜੇ ਕਿਹੜੇ ਨਾਟਕ ਛਪ ਚੁੱਕੇ ਆ ਜਾਂ ਕਿਹੜੇ ਕਿਹੜੇ ਤੁਸੀਂ ਨਵੇਂ ਲਿਖ ਰਹੇ ਹੋ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਥੀਏਟਰ ਦੀਆਂ ਕੀ ਕੀ ਸਰਗਰਮੀਆਂ ਜਿਹੜੀਆਂ ਤੁਹਾਡੀਆਂ ਉਹ ਚੱਲ ਰਹੀਆਂ ਹਨ ਹਾਂ ਗੁਰਨੈਬ ਜੀ ਮੇਰੇ ਲਿਖੇ ਹੋਏ ਨਾਟਕਾਂ ਦੇ ਉੱਤੇ ਪਹਿਲਾਂ ਮੈਂ ਦੱਸ ਦਿੰਦਾ ਕਿ ਮੇਰਾ ਪਹਿਲਾ ਨਾਟਕ ਜਿਹੜਾ ਸੀਗਾ ਉਹ ਮੇਰਾ ਧੀਆਂ ਦੇ ਦੁੱਖੜੇ ਸੀਗਾ ਉਸ ਤੋਂ ਬਾਅਦ ਮੈਂ ਬਦਲਾ ਲਿਖਿਆ ਜਿਹੜਾ ਹੈ ਦਰਦਾਂ ਦਾ ਦਰਿਆ ਵੀਨਾ ਵਰਮਾ ਦੀ ਕਹਾਣੀ ਸੀਗੀ ਮੁੱਲ ਦੀ ਤੀਵੀਂ ਉਹਨਾਂ ਕੋਲੋਂ ਮੈਂ ਪਰਮਿਸ਼ਨ ਲੈ ਕੇ ਜਿਹੜਾ ਸੀ ਉਹਨੂੰ ਜਿਹੜਾ ਸੀਗਾ ਉਹ ਰੂਪਾਂਤਰਿਤ ਕੀਤਾ ਔਰ ਦੋ ਤਿੰਨ ਟੀਮਾਂ ਨੇ ਉਹਨੂੰ ਬਹੁਤ ਖੇਡਿਆ ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਮਾਂ ਨਾਟਕ ਹੈ ਹੋਰ ਵੀ ਕਈ ਨਾਟਕ ਨੇ ਜੇਬ ਖਤਰੇ ਹੈ
अपने हुने जड़ा है उन मेरा नाटक छपया जड़ा उडीक मेरा छपन वाला पहला नाटक है ते हुन जड़ा छप रहा है वो है कथा एक किन्नर दी जड़ा के मतलब पूरा नाटक है और 150 पेज का नाटक है जड़ा उडीक है 200 पेज का नाटक है सो वड्डे नाटक ने इस तरह दे नाल जड़ा है वो मैं अके काम कर रहा होर नाटक जड़े ने वो मेरे जड़े ने वो लिखे ने जड़े मैं अगे आने वाले समय दे विच जरूर प्रकाशित करवावांगा बिल्कुल सर मेरा सर आखिरी सवाल है इस तो बाद साढ़े बाकी मैंबर साहबान ने कोई सवाल करना है तो वो अपनी गलबात जरूर तुहाडे नाल सांझी करनगे मेरा आखिरी सवाल यह है कि साढ़े सृजनात्मक सिक्ख्या संसार के ग्रुप मैंबर दे विच लगभग 30,000 ये मैंबर है तो मतलब बहुमत अध्यापक ही है ही ये मैंबर ने बतौर अध्यापक तो बतौर नाटक लेखन के तौर पर तुसी सृजनात्मक सिक्ख्या के इस फेसबुक लाइव पेज के उत्ते जुड़े हुए साढ़े अध्यापक साहबान नू अपने वालों की सुनेहा देना चाहोगे सब तो पहला तो मैं ये कहांगा कि सृजनात्मक सिक्ख्या जिहड़ा ग्रुप है वो अपने आप दे विच एक मिसाल है लगता कि मैनू इदां लगता कि अध्यापक एक शक्ति है मैनू कई बार गुरनैब जी इदां कहता जाता है कि तुसी प्रोजेक्टर नहीं वरत रहे ਮੈਨੂੰ ਕਿ ਮੈਂ ਕਹਿੰਦਾ ਕਿ ਅਧਿਆਪਕ ਤੋਂ ਵੱਡੀ ਟੀਚਿੰਗ ਏਡ ਯਾਰ ਕੁਛ ਨਹੀਂ ਹੈਗੀ ਜਿਹੜਾ ਉਹ ਜਿਹੜਾ ਕਿਸੇ ਪ੍ਰੋਜੈਕਟਰ ਦੀ ਲੋੜ ਨਹੀਂ ਜੇ ਅਧਿਆਪਕ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੋ ਮੈਂ ਇਹ ਸਾਰੇ ਅਧਿਆਪਕ ਸਾਥੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਸਾਡਾ ਰੰਗ ਮੰਚੀ ਗਤੀਵਿਧੀਆਂ ਨੇ ਉਹ ਮਤਲਬ ਸਾਡੇ ਪੰਜਾਬ ਦੇ ਵਿੱਚ ਜਿਹੜਾ ਹਰ ਸਕੂਲ ਦੇ ਵਿੱਚ ਉਸਦੀਆਂ ਜੜ੍ਹਾਂ ਲੱਗਣੀਆਂ ਚਾਹੀਦੀਆਂ ਨੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਾਡੇ ਕੋਲ ਬੜੇ ਅੱਛੇ ਜਿਹੜੇ ਨਾਟਕਕਾਰ ਨੇ ਨਿਰਦੇਸ਼ਕ ਨੇ ਜਿਹਨਾਂ ਦੇ ਵਿੱਚ ਅਸੀਂ ਭਾਜੀ ਕੀਰਤੀ ਕਿਰਪਾਲ ਜੀ ਦਾ ਨਾਂ ਲੈ ਸਕਦੇ ਹਾਂ ਡਾਕਟਰ ਕੁਲਦੀਪ ਦੀਪਤੀ ਦਾ ਨਾਂ ਲੈ ਸਕਦੇ ਹਾਂ ਡਾਕਟਰ ਜਗਦੀਪ ਸੰਧੂ ਜੀ ਹੈਗੇ ਨੇ ਰੰਗ ਹਰਜਿੰਦਰ ਜੀ ਹੈਗੇ ਨੇ ਆਪਣੇ ਭੁਪਿੰਦਰ ਉਤਰੇਚਾ ਜੀ ਹੈਗੇ ਆ ਤੁਸੀਂ ਹੈਗੇ ਹੋ ਸਾਰੇ ਮਤਲਬ ਇਸ ਤਰ੍ਹਾਂ ਦੇ ਇਸ ਪਾਸੇ ਸੋਚਣਾ ਚਾਹੀਦਾ ਹੈ ਤੇ ਮਤਲਬ ਇਹਨੂੰ ਜਿਹੜਾ ਇਕਾਂਗੀ ਹੈ ਜਾਂ ਸਾਡੇ ਸਿਲੇਬਸ ਦੇ ਵਿੱਚ ਆਮ ਵਿਧਾ ਦੀ ਵਿਧਾਵਾਂ ਦੀ ਤਰ੍ਹਾਂ ਪੜ੍ਹ ਕੇ ਜਾਂ ਬੱਚਿਆਂ ਦੇ ਉੱਤੇ ਮਤਲਬ ਇਸ ਤਰ੍ਹਾਂ ਦੇ ਨਾਲ ਉਹ ਸਮਝ ਨਹੀਂ ਆਏਗੀ ਤੇ ਜਿਹੜਾ ਮੈਂ ਕਹਿੰਦਾ ਨਾਟਕ ਦਾ ਅਸਲੀ ਘਰ ਹੈ ਉਹ ਰੰਗ ਮੰਚ ਹੈ ਸੋ ਮੈਂ ਕਹਿੰਦਾ ਕਿ ਇਸ ਪਾਸੇ ਜਿਹੜਾ ਆ ਉਹ ਉਪਰਾਲੇ ਹੋਣੇ ਚਾਹੀਦੇ ਨੇ ਦੂਸਰੀ ਗੱਲ ਇਹ ਹੈ ਕਿ ਜਿਹੜੀ ਸਾਡੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਉਹਦੇ ਵਿੱਚ ਤੇ ਮੈਨੂੰ ਲੱਗਦਾ ਕਿ ਜਿਹੜੀਆਂ ਕੋਮਲ ਕਲਾਵਾਂ ਨੇ ਸਾਡੇ ਜਿਹਦੇ ਵਿੱਚ ਸਾਡਾ ਮਿਊਜ਼ਿਕ ਹੈਗਾ ਆ ਜਾਂ ਸਾਡਾ ਨਾਟਕ ਹੈਗਾ ਆ ਜਾਂ ਥੀਏਟਰ ਹੈਗਾ ਆ ਉਹਨਾਂ ਨੂੰ ਜਗ੍ਹਾ ਮਿਲੀ ਹੈ ਪਰ ਮੈਂ ਕਹਿੰਦਾ ਕਿ ਇਹਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਣਾ ਚਾਹੀਦਾ ਹੈ ਜਿਹੜੇ ਬੱਚੇ ਸਾਡੇ ਕੋਲੋਂ ਸਿੱਖ ਕੇ ਕਰਕੇ ਜਿਹੜੇ ਉਹ ਚਲੇ ਜਾਂਦੇ ਨੇ ਜਾਂ ਉਹ MA ਥੀਏਟਰ ਕਰ ਜਾਂਦੇ ਨੇ ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ ਸਾਡੇ ਸਕੂਲਾਂ ਦੇ ਵਿੱਚ ਉਹਨਾਂ ਦੀਆਂ ਪੋਸਟਾਂ ਹੋਣੀਆਂ ਚਾਹੀਦੀਆਂ ਨੇ ਹੁਣ ਡਾਇਟ ਦੇ ਸਿਲੇਬਸ ਦੇ ਵਿੱਚ ਸਾਡੇ ਪਰਫਾਰਮਿੰਗ ਆਰਟ ਹੈਗਾ ਪਰ ਉੱਥੇ ਵੀ ਇਸੇ ਤਰ੍ਹਾਂ ਦੇ ਨਾਲ ਆ ਉੱਥੇ ਜੇ ਕੋਈ ਸਾਡੇ ਕੋਈ ਆਡੀਟੋਰੀਅਮ ਦੀ ਉਸਾਰੀ ਹੋ ਜਾਵੇ ਸਾਡੇ ਜ਼ਿਲ੍ਹੇ ਦੀਆਂ ਸਮੁੱਚੇ ਜ਼ਿਲ੍ਹੇ ਦੀਆਂ ਗਤੀਵਿਧੀਆਂ ਉੱਥੇ ਜਿਹੜੀਆਂ ਨੇ ਉਹ ਆਰੰਭ ਹੋ ਸਕਦੀਆਂ ਨੇ ਸੋ ਸਰਕਾਰ ਨੂੰ ਵੀ ਇਸ ਪਾਸੇ ਜਿਹੜਾ ਹੈ ਉਹ ਸੋਚਣਾ ਚਾਹੀਦਾ ਵਿਭਾਗ ਨੂੰ ਵੀ ਸੋਚਣਾ ਚਾਹੀਦਾ ਤਾਂ ਅਸੀਂ ਰੰਗ ਮੰਚ ਨੂੰ ਜਿਹੜਾ ਹੈ ਉਹ ਵਿਕਾਸ ਦੀਆਂ ਲੀਹਾਂ ਤੇ ਤੋਰ ਸਕਦੇ ਹਾਂ ਅੱਜ ਮੈਨੂੰ ਖੁਸ਼ੀ ਦੀ ਗੱਲ ਜਾਂ ਤਸੱਲੀ ਦੀ ਗੱਲ ਇਹ ਹੈ ਕਿ ਸਾਡੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਹੈਗੀਆਂ ਜਿਹਨਾਂ ਵਿੱਚ ਸਾਡੀ ਲਵਲੀ ਯੂਨੀਵਰਸਿਟੀ ਹੈਗੀ ਹੈ ਜਾਂ ਸਾਡੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤਾਂ ਪਹਿਲਾਂ ਹੀ ਸਾਡੇ ਵਧੀਆ ਢੰਗ ਦੇ ਨਾਲ ਵਿਭਾਗ ਜਿਹੜੇ ਨੇ ਉਹ ਚੱਲ ਰਹੇ ਨੇ ਇਸੇ ਤਰ੍ਹਾਂ ਦੇ ਨਾਲ ਸਾਡੇ ਕਾਲਜ ਹੈਗੇ ਆ APJ ਕਾਲਜ ਜਿਹੜਾ ਹੈ ਜਲੰਧਰ ਦਾ ਜਾਂ BBK DAV ਕਾਲਜ ਜਿਹੜਾ ਹੈ ਅੰਮ੍ਰਿਤਸਰ ਦਾ ਜਾਂ ਈਵਨ ਖਾਲਸਾ ਕਾਲਜ ਜਿਹੜਾ ਅੰਮ੍ਰਿਤਸਰ ਦਾ ਉੱਥੇ ਵੀ ਜਿਹੜੇ ਨੇ ਇਹ ਵਿਭਾਗ ਖੁੱਲ੍ਹੇ ਨੇ ਸੋ ਇਸ ਤਰ੍ਹਾਂ ਦੇ ਨਾਲ ਸਾਰੇ ਕਾਲਜਾਂ ਦੇ ਵਿੱਚ ਜੇ ਖੁੱਲ੍ਹ ਜਾਂਦੇ ਨੇ ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਸਾਡੇ ਸਕੂਲੀ ਪਾਠਕ੍ਰਮ ਦਾ ਹਿੱਸਾ ਬਣ ਜਾਂਦਾ ਰੰਗਮੰਚ ਦਾ ਵਿਸ਼ਾ ਜਾਂ ਥੀਏਟਰ ਦਾ ਸਬਜੈਕਟ ਤਾਂ ਜਿਹੜਾ ਹੈ ਇਹਨੂੰ ਹੁਲਾਰਾ ਮਿਲ ਸਕਦਾ ਹੈ ਸੋ ਅਸੀਂ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੈਨੂੰ ਲੱਗਦਾ ਕਿ ਇੱਧਰ ਜਿਹੜਾ ਹੈ ਉਹ ਸੋਚਣਾ ਚਾਹੀਦਾ ਹੈ ਤਾਂ ਹੀ ਅਸੀਂ ਜਿਹੜਾ ਹੈ ਉਹ ਜਿਹੜਾ ਹੈ ਪੰਜਾਬੀ ਰੰਗਮੰਚ ਨੂੰ ਜਾਂ ਸਮੁੱਚੇ ਰੰਗਮੰਚ ਨੂੰ ਜਿਹੜਾ ਹੈ ਉਹ ਵਿਕਾਸ ਦੀਆਂ ਲੀਹਾਂ ਤੇ ਤੋਰ ਸਕਦੇ ਹਾਂ ਬਿਲਕੁਲ ਸਰ ਜੀ ਤੁਸੀਂ ਬਹੁਤ ਹੀ ਕਮਾਲ ਦੀਆਂ ਤੇ ਪ੍ਰੈਕਟੀਕਲ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਸਾਡੇ ਅਧਿਆਪਕ ਸਹਿਬਾਨ ਨਾਲ ਸਾਂਝੀਆਂ ਕੀਤੀਆਂ ਜਾਂ ਸਾਡੇ ਫੇਸਬੁੱਕ ਦੇ ਇਸ ਪੇਜ ਦੇ ਉੱਤੇ ਜੁੜੇ ਹੋਏ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਤੇ ਮੇਰੀ ਗੱਲਬਾਤ ਇੰਨੀ ਸੀ ਹੁਣ ਮੇਰੀ ਬੇਨਤੀ ਹੈ ਬਾਕੀ ਸਾਡੇ ਮੈਂਬਰ ਸਹਿਬਾਨ ਨੂੰ ਸਾਡੇ ਮੈਡਮ ਮਨਜਿੰਦਰ ਕੌਰ ਜੀ ਮੈਡਮ ਸਰ ਸਰਜੀਤ ਧਾਮੀ ਜੀ
सुखजीवन जी, कृपा करके डॉक्टर दीप जी वो भी कोई सवाल है जिहड़ा डॉक्टर साहब नाल जरूर सांझा करन तां कि होर गल्लां बातां आपां इस सिलसिले दे रूप दे विच अगे तोर सकन। जी मेहता साहब एक हल्का फुल्का सवाल भी है ते मत गंभीर सवाल भी है कि सियासत अजकल रंगमंच बनी हुई है, कुछ सूत्रधार ने जिहड़े पर्दे दे ओले बैठे ने ते कुछ मंच ते कठपुतलियां ने, जिहड़े नेता ने अभिनेता बने हुए ने। तुहानूं की लगदा है कि हुण अभिनेता नूं नेता बन जाणा चाहीदा फिर? सर तुहाडी आवाज जिहड़ी है ओह कट रही है सर। हाँ तुहाडे नैटवर्क दी प्रॉब्लम है, दुबारा सवाल रिपीट करदा। डॉक्टर दीप जी तुहाडी आवाज मैनूं सुनाई नहीं दे रही सर। हुण सुन रही है जी? मेहता साहब सुन रही है हुण आवाज मेरी? हाँ जी डॉक्टर सुरेश मेहता जी, ਸਾਡਾ ਨੈਟਵਰਕ ਕੁਛ ਕਮਜ਼ੋਰ ਹੈ ਕਿਉਂਕਿ ਬਾਰਡਰ ਤੇ ਬੈਠੇ ਨੇ ਦੀਨਾਨਗਰ, ਤੇ ਦੀਨਾਨਗਰ ਤੋਂ ਫਿਰ ਮੇਰੇ ਦੀਨੇ ਦੀ ਬਰਾਤ ਯਾਦ ਆ ਜਾਂਦੀ ਹੈ ਦੁਬਾਰਾ ਤੇ ਲੈਫਟ ਹੋ ਗਏ ਸਰ, ਇੱਕ ਵਾਰ ਫਿਰ ਦੁਬਾਰਾ ਜੁਆਇਨ ਕਰ, ਇੱਕ ਵਾਰੀ ਲੈਫਟ ਹੋ ਗਏ। ਚਲੋ ਦੇਖਦੇ ਹਾਂ ਇੱਕ ਦੋ ਮਿੰਟ ਤੇ ਸਵਾਲ ਮੈਂ ਜਿਹੜਾ ਤੁਹਾਨੂੰ ਕੀਤਾ ਸੀ ਉਹ ਆਪਣੇ ਆਪ ਦੇ ਵਿੱਚ ਵੈਸੇ ਬਹੁਤ ਗੰਭੀਰ ਸਵਾਲ ਹੈ। ਅੱਜ ਲਗਭਗ ਮੈਂ ਡੇਢ ਘੰਟਾ ਗਲੋਬਲ ਟੀਵੀ ਤੋਂ ਲਾਈਵ ਹੋਇਆ ਸੀ ਜਦੋਂ ਚੱਕਾ ਜਾਮ ਚੱਲ ਰਿਹਾ ਸੀ, ਉਦੋਂ ਵੀ ਇਸ ਗੱਲ ਤੇ ਚਰਚਾ ਕੀਤੀ ਸੀ ਕਿ ਜਿਹੜੇ ਨੇਤਾ ਨੇ ਉਹ ਅਭਿਨੇਤਾ ਬਣ ਗਏ, ਜਿਹੜੇ ਅਭਿਨੇਤਾ ਨੇ ਉਹ ਨੇਤਾ ਬਣ ਰਹੇ ਨੇ, ਜਿਹੜੇ ਸੰਤ ਨੇ ਉਹ ਨੇਤਾ ਬਣ ਗਏ, ਜਿਹੜੇ ਨੇਤਾ ਨੇ ਉਹ ਸੰਤ ਬਣਨ ਦਾ ਡਰਾਮਾ ਕਰ ਰਹੇ ਨੇ। ਤੇ ਜੀ ਆ ਗਏ ਮਹਿਤਾ ਸਾਹਿਬ, ਮਹਿਤਾ ਸਾਹਿਬ ਸਵਾਲ ਮੈਂ ਇਹੀ ਕਰ ਰਿਹਾ ਸੀ ਕਿ ਜਦੋਂ ਨੇਤਾ ਅਭਿਨੇਤਾ ਬਣ ਰਹੇ ਨੇ, ਸੂਤਰਧਾਰ ਪਰਦੇ ਦੇ ਓਹਲੇ ਬਹਿ ਕੇ ਕਠਪੁਤਲੀਆਂ ਵਾਂਗੂ ਨਚਾ ਰਹੇ ਨੇ, ਤਾਂ ਉੱਥੇ ਜਿਹੜੇ ਆਪਣੇ ਵਰਗੇ ਅਭਿਨੇਤਾ ਨੇ ਕੀ ਆਪਾਂ ਨੂੰ ਨੇਤਾ ਬਣ ਜਾਣਾ ਚਾਹੀਦਾ ਸਰ? ਬਿਲਕੁਲ ਸਰ, ਡਾਕਟਰ ਸਾਹਿਬ ਤੁਸੀਂ ਬੜਾ ਅੱਛਾ ਸੰਕੇਤ ਕੀਤਾ ਹੈ। ਇਹ ਬਿਲਕੁਲ ਏਦਾਂ ਹੀ ਹੈ ਜਿਹੜਾ ਤੁਸੀਂ ਪ੍ਰਸ਼ਨ ਕੀਤਾ ਹੈ, ਉਹਦੇ ਵਿੱਚ ਹੀ ਇੱਕ ਉੱਤਰ ਜਿਹੜਾ ਹੈ ਉਹ ਮਿਲ ਜਾਂਦਾ ਹੈ ਕਿ ਜਿਹੜਾ ਹੈ ਨੈਚੁਰਲੀ ਡਾਕਟਰ ਸਾਹਿਬ ਤੁਹਾਡੀ ਜਿਹੜੀ ਪ੍ਰਸ਼ਨ ਹੈ ਨਾ ਉਹ ਸਾਡੀ ਜ਼ਿੰਮੇਵਾਰੀ ਜਿਹੜੀ ਹੈ ਹੋਰ ਜ਼ਿਆਦਾ ਬਣ ਜਾਂਦੀ ਹੈ ਜਿਹੜਾ ਇਸ ਦੌਰ ਦੇ ਵਿੱਚ ਜੀ। ਤੇ ਤੁਹਾਡਾ ਸੰਕੇਤ ਬੜਾ ਅੱਛਾ ਹੈ ਔਰ ਮੈਨੂੰ ਲੱਗਦਾ ਕਿ ਸਾਰਾ ਸਾਰੇ ਜਿਹੜੇ ਨੇ ਉਹ ਤੁਹਾਡੀ ਜਿਹੜੀ ਕਈ ਗੱਲ ਆ ਉਹਨੂੰ ਸਮਝ ਗਏ ਹੋਣਗੇ। ਜੀ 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 ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹੋ ਜਿਹੇ ਦੌਰ ਦੇ ਵਿੱਚ ਨਾਟਕ ਤੇ ਰੰਗਮੰਚ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ। ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਨਾਟਕ ਲਿਖਿਆ ਸੀ ਡਰਾਮੇਬਾਜ਼, ਉਹਦਾ ਪਹਿਲਾ ਪਹਿਲਾ ਡਾਇਲੋਗ ਹੀ ਇਹ ਸੀ ਕਿ ਅਸੀਂ ਡਰਾਮੇਬਾਜ਼ ਦੋਸਤੋ, ਅਸੀਂ ਡਰਾਮੇਬਾਜ਼, ਅੱਜ ਕੱਲ ਅਸੀਂ ਡਰਾਮੇ ਕਰੀਏ ਮੂੰਹ ਤੇ ਚਾੜ ਨਕਾਬ, ਅਸੀਂ ਡਰਾਮੇਬਾਜ਼ ਦੋਸਤੋ, ਅਸੀਂ ਡਰਾਮੇਬਾਜ਼। ਮੈਂ ਧਾਮੀ ਹੋਰਾਂ ਨੂੰ ਬੇਨਤੀ ਕਰਦਾ, ਸੁਖਜੀਵਨ ਹੋਰਾਂ ਨੂੰ ਕਿ ਉਹ ਅੱਗੇ ਕੋਈ ਵੀ ਸਵਾਲ ਕਰ ਸਕਦੇ ਨੇ। ਹਾਂਜੀ ਸੁਖਜੀਵਨ ਜੀ, ਡਾਕਟਰ ਇੰਦਰ ਤੇ ਧਾਮੀ ਪ੍ਰਾਇਮਰੀ ਪੱਧਰ ਤੇ ਸਾਡੇ ਅਧਿਆਪਕ ਸਾਹਿਬਾਨ ਨੂੰ ਇਹ ਬੜਾ ਯਤਨ ਕਰਨਾ ਪਏਗਾ ਕਿ ਜਿਹੜੀਆਂ ਵਿਦਿਆਰਥੀਆਂ ਅੰਦਰ ਨਾਟਕੀ ਰੁਚੀਆਂ ਜਾਂ ਰੰਗਮੰਚੀ ਰੁਚੀਆਂ ਜਿਹੜੀਆਂ ਪੈਦਾ ਕੀਤੀਆਂ ਜਾਣ। ਤੇ ਕੀ ਕੋਈ ਤੁਹਾਨੂੰ ਇੰਝ ਲੱਗਦਾ ਕਿ ਕੋਈ ਇਸ ਤਰ੍ਹਾਂ ਦੀ ਅਧਿਆਪਕਾਂ ਨੂੰ ਕੋਈ ਟ੍ਰੇਨਿੰਗ ਮਿਲਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਅਜਿਹੀ ਕੋਈ ਰੁਚੀਆਂ ਬਾਰੇ ਜਾਣੂ ਹੋਣ ਵਾਸਤੇ ਵਿਭਾਗ ਵੱਲੋਂ ਕੋਈ ਯਤਨ ਕੀਤੇ ਜਾਣੇ ਚਾਹੀਦੇ ਨੇ ਜਿਹਦੇ ਨਾਲ ਵਿਦਿਆਰਥੀਆਂ ਅੰਦਰ ਇਹ ਰੁਚੀਆਂ ਜਾਂ ਇਹ ਰੰਗਮੰਚ ਜਿਹੜਾ ਸੁਭਾਅ ਉਹ ਅਗਾਂਹ ਲਿਜਾਇਆ ਜਾ ਸਕੇ? ਮੇਰੀ ਆਵਾਜ਼ ਲੱਗਦਾ ਡਾਕਟਰ ਸਾਹਿਬ ਕੋਲ ਪਹੁੰਚੀ ਨਹੀਂ ਹੈ। ਹਾਂ ਉਹਨਾਂ ਦੇ ਨੈਟਵਰਕ ਦੀ ਕੋਈ ਸਮੱਸਿਆ ਤੁਹਾਡੀ ਆਵਾਜ਼ ਤੱਕ ਕਲੀਅਰ ਆ ਰਹੀ ਹੈ? ਹਾਂਜੀ ਮਹਿਤਾ ਜੀ ਸੁਣ ਰਹੇ ਹੋ? ਫਿਰ ਲੈਫਟ ਲੱਗਦਾ ਸੀ ਹੋ ਗਏ ਇਹ ਹੈ ਤਾਂ ਹੈ ਜੁੜੇ ਤਾਂ ਹੋਏ ਨੇ ਪਰ ਨੈਟਵਰਕ ਦੀ ਪ੍ਰੋਬਲਮ। ਹਾਂਜੀ ਹਾਂਜੀ
ਸਾਮੀ ਹੋਰਾਂ ਨੇ ਬਹੁਤ ਖੂਬਸੂਰਤ ਸਵਾਲ ਕੀਤਾ ਤੇ ਬਹੁਤ ਮਹੱਤਵਪੂਰਨ ਸਵਾਲ ਵੀ ਹੈ ਇਹ ਕਿ ਨਾਟਕ ਤੇ ਰੰਗਮੰਚ ਬਹੁਤ ਵੱਡੀ ਜੁਗਤ ਹੈ ਸਾਡੇ ਸਿਲੇਬਸ ਨੂੰ ਤੇ ਸਾਡੇ ਪੜ੍ਹਾਈ ਨੂੰ ਸਿਖਾਉਣ ਲਈ। ਚਲੋ ਮਹਿਤਾ ਸਾਹਿਬ ਦੇ ਬਿਹਾਫ ਤੇ ਮੈਂ ਇੱਥੇ ਥੋੜੀ ਜਿਹੀ ਗੱਲ ਕਰਨ ਦੀ ਕਰਦਾ ਕੋਸ਼ਿਸ਼ ਕਿ ਨਾਟਕੀ ਤਰੀਕੇ ਨਾਲ ਤੇ ਰੰਗਮੰਚੀ ਤਰੀਕੇ ਨਾਲ ਕਿਸੇ ਪਾਠ ਨੂੰ ਬਹੁਤ ਅੱਛੀ ਤਰ੍ਹਾਂ ਪੜ੍ਹਾ ਸਕਦੇ ਹੋ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, ਪਰ ਉਸ ਪੱਧਰ ਤੇ ਕਦੇ ਕੋਸ਼ਿਸ਼ਾਂ ਨਹੀਂ ਹੋਈਆਂ ਹੈਗੀਆਂ ਜਿਸ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਬਣਦੀਆਂ ਸੀ। ਹੁਣ ਇਹ ਚਾਹੀਦਾ ਸੀ ਕਿ ਅੱਜ ਦੇ ਦੌਰ ਦੇ ਵਿੱਚ ਇਸ ਗੱਲ ਦੀ ਲੋੜ ਵੀ ਸੀ, ਜਿਹੜੇ ਪਾਠ ਨੇ ਸਾਡੇ ਕਿਸੇ ਵੀ ਕਲਾਸ ਦੇ ਵਿੱਚ ਪਾਠ ਨੇ, ਉਹਨਾਂ ਦਾ ਨਾਟਕੀਕਰਨ ਕਰਕੇ ਜਾਂ ਉਹਨਾਂ ਦਾ ਫਿਲਮਾਂਕਣ ਕਰਕੇ ਉਹਨਾਂ ਦੀਆਂ ਸੀਡੀਆਂ ਬਣਾ ਕੇ ਵੀ ਸਕੂਲਾਂ ਤੱਕ ਜਾ ਸਕਦੀਆਂ ਸੀਗੀਆਂ, ਤਾਂ ਕਿ ਨਾਟਕ, ਰੰਗਮੰਚ, ਫਿਲਮ ਜਿੰਨਾ ਪਰਫਾਰਮਿੰਗ ਆਰਟਸ ਦਾ ਮਾਧਿਅਮ ਹੈ ਜਿਹੜਾ ਇਹ ਇੱਕ ਵੱਡੀ ਭੂਮਿਕਾ ਅਦਾ ਕਰ ਸਕਦਾ। ਬਰਨੈਰ ਨੂੰ ਯਾਦ ਹੋਣਾ ਕਿ ਅਸੀਂ ਇੱਕ ਕੋਸ਼ਿਸ਼ ਕੀਤੀ ਸੀ, ਸਿਪਾਹੀ ਕੀ ਮਾਂ ਇੱਕ ਹਿੰਦੀ ਦਾ ਨਾਟਕ ਸੀ, ਉਦੋਂ ਉਹਨਾਂ ਦੇ ਨਾਲ ਦਸਵੀਂ ਦੇ ਸਿਲੇਬਸ 'ਚ ਲੱਗਿਆ ਸੀ ਤੇ ਸਾਡੀ ਟੀਮ ਨੇ ਮਤਲਬ ਅਸੀਂ ਉਹਦਾ ਫਿਲਮਾਂਕਣ ਵੀ ਕੀਤਾ ਸੀ ਤੇ ਭਾਵੇਂ ਉਹ ਇਨੀਸ਼ੀਅਲ ਸਟੇਜ ਦਾ ਯਤਨ ਸੀ ਸਾਡਾ, ਉਦੋਂ ਸਾਨੂੰ ਵੀ ਇੰਨੀ ਸਮਝ ਨਹੀਂ ਸੀ ਇਸ ਮਾਧਿਅਮ ਦੀ, ਪਰ ਉਹ ਯਤਨ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਯਤਨ ਸੀ ਤੇ ਬਹੁਤ ਅੱਛੇ ਤਰੀਕੇ ਨਾਲ ਉਹ ਜਿਹੜਾ ਐਪੀਸੋਡ ਸੀ ਸਿਪਾਹੀ ਕੀ ਮਾਂ ਨਾਟਕ, ਉਹ ਬਹੁਤ ਵਧੀਆ ਤਰੀਕੇ ਨਾਲ ਜਦੋਂ ਬੱਚਿਆਂ ਨੇ ਦੇਖਿਆ, ਮੈਂ ਆਪਣੇ ਸਕੂਲ ਦੇ ਵਿੱਚ ਵੀ ਬਕਾਇਦਾ ਦਿਖਾਇਆ ਸੀ ਨਾਟਕ ਉਹ ਬੱਚਿਆਂ ਨੂੰ, ਉਹਦੀ ਛੋਟੀ ਜਿਹੀ ਫਿਲਮ ਬਣਾ ਕੇ। ਇਸ ਤਰ੍ਹਾਂ ਦੇ ਯਤਨ ਹੁਣ ਬਹੁਤ ਵੱਡੇ ਪੱਧਰ ਤੇ ਹੋ ਸਕਦੇ ਨੇ, ਹੁਣ ਸਾਡੇ ਕੋਲ ਬਹੁਤ ਸਾਰੀ ਟੈਕਨੋਲੋਜੀ ਹੈ। ਇਹ ਤਾਂ ਗੱਲਾਂ ਹੈਗੀਆਂ ਨੇ 2005-06 ਦੀਆਂ ਗੱਲਾਂ ਨੇ, ਅੱਜ ਤੋਂ 15 ਸਾਲ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਉਦੋਂ ਮਤਲਬ ਸਿਪਾਹੀ ਕੀ ਮਾਂ ਫਿਲਮ ਬਣਾਈ ਸੀ, ਤੇ ਅੱਜ ਤਾਂ ਬਹੁਤ ਸਾਰੀ ਟੈਕਨੀਕ ਹੈ, ਅਸੀਂ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਕਰ ਸਕਦੇ ਹਾਂ। ਟੀਚਰਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ ਕਿ ਉਹ ਛੋਟੇ ਛੋਟੇ ਨਾਟਕ ਲਿਖਣ। ਪਿਛਲੇ ਸਮੇਂ ਦੇ ਵਿੱਚ ਮੈਂ ਇਸ ਮਾਮਲੇ 'ਚ ਕੁਝ ਕੋਸ਼ਿਸ਼ਾਂ ਕੀਤੀਆਂ ਨੇ ਮੇਰੀਆਂ, ਅਗਲੇ ਦਿਨਾਂ ਦੇ ਵਿੱਚ ਇਸ ਸਾਲ ਦੇ ਵਿੱਚ 5 ਕਿਤਾਬਾਂ ਬਾਲ ਨਾਟਕਾਂ ਦੀਆਂ ਆਉਣੀਆਂ ਨੇ, ਜਿਹਦੇ ਵਿੱਚ 1st, 2nd, 3rd ਵਾਸਤੇ ਨਾਟਕ, ਫਿਰ 5th, 6th ਵਾਸਤੇ ਨਾਟਕ, ਫਿਰ 8th, 9th ਵਾਸਤੇ ਨਾਟਕ, ਫਿਰ 11th, 12th ਵਾਸਤੇ ਨਾਟਕ, ਉਹ ਜਿਹੇ ਨਿੱਕੇ ਨਿੱਕੇ ਨਾਟਕ ਲਿਖਵਾਏ ਜਾਣੇ ਚਾਹੀਦੇ ਨੇ, ਖਿਡਵਾਏ ਜਾਣੇ ਚਾਹੀਦੇ ਨੇ। ਮੇਰਾ ਨਾਟਕ ਮੈਂ ਜਲਿਆਂਵਾਲਾ ਬਾਗ ਬੋਲਦਾ ਹਾਂ, ਇੱਕ ਸੀ ਚਿੜੀ ਤੇ ਇੱਕ ਸੀ ਕਾਂ, ਉਹ ਅਸੀਂ ਬਹੁਤ ਪੇਸ਼ਕਾਰੀਆਂ ਕੀਤੀਆਂ ਨੇ। ਮੈਂ ਜਲਿਆਂਵਾਲਾ ਬਾਗ ਬੋਲਦਾ ਹਾਂ, ਅੰਧਰੇਟੇ ਕੀਤਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕੀਤਾ, ਚੰਡੀਗੜ੍ਹ ਦੇ ਕਲਾ ਭਵਨ ਦੇ ਵਿੱਚ ਕੀਤਾ। ਗੁਰਨੈਬ ਹੋਰਾਂ ਨੇ ਬਹੁਤ ਸਾਰੀਆਂ ਕੋਰੀਓਗ੍ਰਾਫੀਆਂ ਤੇ ਬਹੁਤ ਸਾਰੇ ਨਾਟਕ ਆਪਣੇ ਬੱਚਿਆਂ ਨੂੰ ਤਿਆਰ ਕਰਾਏ ਨੇ। ਮੇਰੇ ਬਹੁਤ ਸਾਰੇ ਸਟੂਡੈਂਟਾਂ ਨੇ ਅੱਗੇ, ਕਲਾਕਾਰਾਂ ਨੇ, ਗੁਰਦੀਪ ਹੈ ਮੇਰਾ ਸਟੂਡੈਂਟ, ਗੁਰਨੈਬ ਹੋਰਾਂ ਦੇ ਨਾਲ ਟੀਮ ਦੇ ਵਿੱਚ ਕੰਮ ਕਰਦਾ, ਉਹਨੇ ਵਿਗਿਆਨ ਨਾਟਕ ਸੱਚ ਤਾਂ ਇਹ ਹੈ ਖੇਡਿਆ ਤੇ ਉਹ ਪੂਰੇ ਭਾਰਤ ਦੇ ਵਿੱਚੋਂ ਫਸਟ ਆਇਆ ਵਿਗਿਆਨ ਨਾਟਕ, ਤੇ ਸਕੂਲ ਦੇ ਬੱਚਿਆਂ ਨੇ ਖੇਡਿਆ ਸੀ ਉਹ, ਤੇ ਆਪਣੇ ਆਪ ਦੇ ਵਿੱਚ ਕਿੰਨੀ ਵੱਡੀ ਗੱਲ ਹੈ ਇਹ। ਬਹੁਤ ਕੁਝ ਹੈ ਇਸ ਖੇਤਰ ਦੇ ਵਿੱਚ ਕਰਨ ਵਾਲਾ ਜਿਹੜਾ ਅਜੇ ਤੱਕ ਪ੍ਰਮੋਟ ਨਹੀਂ ਕੀਤਾ ਗਿਆ, ਫਲੋਟ ਨਹੀਂ ਕੀਤਾ ਗਿਆ, ਉਹ ਕੀਤਾ ਜਾਣਾ ਬਣਦਾ ਹੈ। ਸੁਰੇਸ਼ ਮਹਿਤਾ ਜੀ ਤੁਸੀਂ ਜੁੜ ਚੁੱਕੇ ਹੋ, ਪਲੀਜ਼ ਜੇ ਸਾਡੀ ਜੇ ਤੁਹਾਡੀ ਆਵਾਜ਼ ਆ ਰਹੀ ਹੈ ਤਾਂ ਇੱਕ ਵਾਰੀ ਬੋਲ ਕੇ ਦੱਸ ਦਿਓ ਜੀ। ਮਹਿਤਾ ਜੀ, ਹਾਂਜੀ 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 ਡਾਕਟਰ ਸਾਹਿਬ, ਡਾਕਟਰ ਸਾਹਿਬ ਫਿਰ ਤੁਹਾਡੀ ਗੈਰਹਾਜ਼ਰੀ ਦੇ ਵਿੱਚ ਕੁਛ ਗੱਲਾਂ ਕੀਤੀਆਂ ਨੇ ਕਿ ਨਾਟਕ ਤੇ ਥੀਏਟਰ, ਇਹਨਾਂ ਧਾਮੀ ਹੋਰਾਂ ਦਾ ਸਵਾਲ ਸੀ ਬਹੁਤ ਖੂਬਸੂਰਤ, ਉਹਦੇ ਜਵਾਬ ਦੇ ਵਿੱਚ ਮਤਲਬ ਇਹ ਗੱਲ ਕੀਤੀ ਸੀ ਕਿ ਨਾਟਕ ਤੇ ਰੰਗਮੰਚ ਨੂੰ ਡਿਪਾਰਟਮੈਂਟ ਵੱਲੋਂ ਕਿਸ ਤਰ੍ਹਾਂ ਪ੍ਰਮੋਟ ਕੀਤਾ ਜਾਣਾ ਚਾਹੀਦਾ, ਮੈਂ ਇਸ ਸੰਬੰਧ ਕੁਛ ਗੱਲਾਂ ਕੀਤੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਲੀਜ਼ ਦੱਸੋ। ਡਾਕਟਰ ਦੀਪ ਜੀ, ਤੁਹਾਡਾ ਤੁਸੀਂ ਮੈਨੂੰ ਲੱਗਦਾ ਕਿ ਵਧੀਆ ਜਵਾਬ ਦਿੱਤਾ ਹੋਏਗਾ, ਔਰ ਡਾਕਟਰ ਧਾਮੀ ਜੀ ਮੈਂ ਤੁਹਾਡੇ ਪ੍ਰਸ਼ਨ ਦੇ ਉੱਤਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਸਾਡੇ ਵਿਭਾਗ ਨੂੰ, ਸਾਡੀਆਂ ਸਰਕਾਰਾਂ ਨੂੰ ਸੁਹਿਰਦ ਹੋਣਾ ਚਾਹੀਦਾ ਜੇ ਰੰਗਮੰਚ ਨੂੰ ਅਸੀਂ ਵਿਕਾਸ ਦੀਆਂ ਲੀਹਾਂ ਤੇ ਜਿਹੜਾ ਹੈ ਉਹ ਪਹੁੰਚਾਉਣਾ ਹੈ। ਸਾਡੇ ਰੰਗਮੰਚ ਜੇ CBSE ਦੇ ਸਿਲੇਬਸ ਦਾ ਹਿੱਸਾ ਬਣ ਸਕਦਾ ਤੇ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਦੇ ਸਿਲੇਬਸ ਦਾ ਹਿੱਸਾ ਕਿਉਂ ਨਹੀਂ ਬਣ ਸਕਦਾ? ਇਹ ਸਾਡੇ ਸਕੂਲ ਪਾਠਕ੍ਰਮ ਦਾ, ਉਹ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਸਕੂਲਾਂ ਦੇ ਵਿੱਚ ਲਾਗੂ ਹੋ ਜਾਵੇ, ਪਰ ਜਿਹੜੇ ਸਾਡੇ ਪਿੰਡਾਂ ਦੇ ਵਿੱਚ, ਆਪਣੇ ਵੱਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਤਾਂ ਜਿਹੜਾ ਹੈ ਉਹ ਇਸ ਸਬਜੈਕਟ ਦਾ ਜਾਵੇ, ਸਾਡੇ ਬੱਚਿਆਂ ਦੇ ਲਈ ਰੁਜ਼ਗਾਰ ਦਾ ਮੌਕੇ ਬਣ ਜਾਣ। ਸੋ ਜੇ ਸੁਹਿਰਦਤਾ ਦੇ ਨਾਲ ਵਿਭਾਗ ਇਸ ਪਾਸੇ ਆਵੇ ਤਾਂ ਮੈਨੂੰ ਲੱਗਦਾ ਕਿ ਇਸ ਜਿਹੜਾ ਹੈ ਸਾਡਾ ਰੰਗਮੰਚ ਪ੍ਰਫੁੱਲਤ ਹੋ ਸਕਦਾ ਹੈ। ਸੋ ਕੇਵਲ ਤੇ ਕੇਵਲ ਮੈਨੂੰ ਇੱਕ ਗੁਰਨੈਬ ਜੀ ਨੇ ਪਿੱਛੇ ਪ੍ਰਸ਼ਨ ਕੀਤਾ ਕਿ ਤੁਹਾਨੂੰ ਔਕੜਾਂ ਦਾ ਸਾਹਮਣਾ ਕਿਹੜੀਆਂ ਕਿਹੜੀਆਂ ਤੇ ਆਉਂਦਾ,
ਮੈਨੂੰ ਲੱਗਦਾ ਕਿ ਅਸੀਂ ਡਾਕਟਰ ਦੀਪਕ ਤੁਸੀਂ ਵੀ ਰੰਗਮੰਚ ਨਾਲ ਜੁੜੇ ਹੋਏ ਹੋ, ਮੈਂ ਵੀ ਜੁੜੇ ਹੋਇਆ, ਤੇ ਜਦੋਂ ਵੀ ਕਿਸੇ ਪ੍ਰੋਡਕਸ਼ਨ ਨੂੰ ਅਸੀਂ ਕੱਢਣਾ ਹੁੰਦਾ ਤੇ ਸਭ ਤੋਂ ਵੱਡੀ ਜਿਹੜੀ ਸਾਡੀ ਔਕੜ ਹੁੰਦੀ ਆ ਉਹ ਹੁੰਦਾ ਸਾਡੀ ਆਰਥਿਕਤਾ, ਤੇ ਇਸ ਤਰ੍ਹਾਂ ਦੇ ਨਾਲ ਜਦੋਂ ਆਰਥਿਕ ਪੱਖੋਂ ਜਿਹੜਾ ਹੈ ਉਹ ਕਿਤੋਂ ਮਦਦ ਨਹੀਂ ਮਿਲਦੀ, ਤੇ ਮੈਨੂੰ ਲੱਗਦਾ ਕਿ ਜਦ ਤੱਕ ਪੰਜਾਬ ਦੇ ਵਿੱਚ ਅਸੀਂ ਤੁਸੀਂ ਜਿਹੜੇ ਸ਼ੌਕੀਆ ਰੰਗਮੰਚ ਵਾਲੇ ਹਾਂ ਤੇ ਘਰ ਖੂਬ ਤਮਾਸ਼ਾ ਵੇਖਣ ਵਾਲਾ ਕੰਮ ਜਿਹੜਾ ਆ ਹੋ ਜਾਂਦਾ, ਉਹ ਲੰਬੇ ਸਮੇਂ ਤੱਕ ਅਸੀਂ ਰੰਗਮੰਚ ਨਹੀਂ ਕਰ ਪਾਉਂਦੇ, ਸੋ ਵਿਭਾਗ ਜਿਹੜਾ ਹੈ ਉਹ ਆਰਥਿਕ ਤੌਰ ਤੇ ਸਾਡੀ ਮਦਦ ਕਰੇ, ਸਾਡੇ ਜਿਹੜੇ ਆ ਉਹ ਨਵੇਂ ਜਿਸ ਤਰ੍ਹਾਂ ਹੁਣ ਸਾਡੇ ਸਾਥੀ ਜਿਹੜੇ ਨੇ ਉਹ ਸਾਡੇ ਪੰਜਾਬ ਯੂਨੀਵਰਸਿਟੀ ਜਾਂ ਲਵਲੀ ਤੋਂ ਜਾਂ ਦੂਸਰੇ ਜਿਹੜੇ ਹੈ ਉਹ ਯੂਨੀਵਰਸਿਟੀਆਂ ਤੋਂ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹੇ ਹੋਏ ਸਾਡੇ ਜਿਹੜੇ MA ਥੀਏਟਰ ਕੀਤੇ ਹੋਏ ਜਾਂ PhD ਕੀਤੇ ਹੋਏ ਨੇ ਉਹਨਾਂ ਨੂੰ ਜਿਹੜਾ ਹੈ ਰੁਜ਼ਗਾਰ ਦੇ ਮੌਕੇ ਮਿਲਣ, ਉਹਨਾਂ ਨੂੰ ਜਿਹੜੀਆਂ ਨੇ ਜਿਹੜਾ ਸਾਡੀਆਂ ਬਾਹਰ ਦੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਬਾਹਰਲੇ ਦੇਸ਼ਾਂ ਦੀਆਂ ਉਹ ਗ੍ਰਾਂਟਸ ਦਿੰਦੀਆਂ ਨੇ, ਸਾਰਾ ਕੁਛ ਹੁੰਦਾ ਹੈ, ਉਹਨਾਂ ਨੂੰ ਸਭ ਕੁਛ ਦਿੱਤਾ ਜਾਂਦਾ ਹੈ ਤੇ ਉਹ ਉਹਦੇ ਨਾਲ ਜਿਹੜਾ ਰੰਗਮੰਚ ਪ੍ਰਫੁੱਲਤ ਹੁੰਦਾ ਹੈ। ਸੋ ਕੇਵਲ ਤੇ ਕੇਵਲ ਅਸੀਂ ਜੇ ਅਸੀਂ ਇਹਦਾ ਜਿੱਦਾਂ ਹੁਣ ਸਾਡੀ ਨਿਊ ਐਜੂਕੇਸ਼ਨ ਪੋਲਿਸੀ ਆਈ ਹੈ ਤੇ ਉਹ ਅਮਲੀ ਤੌਰ ਤੇ ਲਾਗੂ ਨਹੀਂ ਹੋਣੀ, ਕੇਵਲ ਜਿਹੜਾ ਖਾਨਾ ਪੂਰਤੀ ਹੋਣੀ ਆ ਤੇ ਫਿਰ ਅਸੀਂ ਉਹਦੇ ਤੋਂ ਜ਼ਿਆਦਾ ਉਮੀਦਾਂ ਕਰਨੀਆਂ ਵੀ ਨਹੀਂ ਚਾਹੀਦੀਆਂ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਵਿਭਾਗ ਨੂੰ ਜਿਹੜਾ ਹੈ ਮੇਰੇ ਹਿਸਾਬ ਦੇ ਨਾਲ ਸੁਹਿਰਦ ਹੋਣ ਦੀ ਲੋੜ ਹੈ, ਇਹਦੇ ਲਈ ਵੱਖਰਾ ਜਿਹੜਾ ਹੈ ਉਹ ਸਰਕਾਰਾਂ ਬਜਟ ਰੱਖਣ ਜਾਂ ਜਿਸ ਤਰ੍ਹਾਂ ਦੇ ਨਾਲ ਸਾਡਾ ਜਿਹੜਾ ਹੈ ਇਸ ਤਰ੍ਹਾਂ ਦੇ ਨਾਲ ਕੰਮ ਚੱਲੇ ਤਾਂ ਫਿਰ ਜਿਹੜਾ ਹੈ ਕੁਛ ਜਿਹੜਾ ਹੈ ਉਮੀਦ ਕੀਤੀ ਜਾ ਸਕਦੀ ਹੈ। ਬਹੁਤ ਅੱਛਾ, ਤੁਸੀਂ ਬਹੁਤ ਸੋਹਣਾ ਜਵਾਬ ਦਿੱਤਾ ਸਰ, ਬਿਲਕੁਲ ਸਹੀ ਹੈ। ਮੈਂ ਬਸ ਇੱਕ ਇੰਨੀ ਗੱਲ ਐਡ ਕਰਨਾ ਚਾਹੁੰਦਾ ਕਿ ਘੱਟੋ ਘੱਟ ਡਿਸਟ੍ਰਿਕਟ ਲੈਵਲ ਤੇ ਇੱਕ ਸਕੂਲ ਜ਼ਰੂਰ ਚੁਣਿਆ ਜਾਣਾ ਚਾਹੀਦਾ ਹੈ ਜਿੱਥੇ ਥੀਏਟਰ ਨੂੰ ਇੱਕ ਆਪਸ਼ਨਲ ਸਬਜੈਕਟ ਦੇ ਤੌਰ ਤੇ ਪਲੱਸ 1-2 ਦੇ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ ਹੋਵੇ, ਤੇ ਉਸ ਡਿਸਟ੍ਰਿਕਟ ਦੇ ਵਿੱਚੋਂ ਜਿਹੜੇ ਬੱਚੇ ਥੀਏਟਰ ਪੜ੍ਹਨਾ ਚਾਹੁਣ ਤਾਂ ਘੱਟੋ ਘੱਟ ਉਹ ਡਿਸਟ੍ਰਿਕਟ ਲੈਵਲ ਤੇ ਦਾਖਲ ਹੋ ਸਕਣ। ਇਹਦੇ ਨਾਲ ਬਹੁਤ ਸਾਰੇ ਥੀਏਟਰ ਆਰਟਿਸਟ ਨੇ ਜਿਹੜੇ ਕੁਆਲੀਫਿਕੇਸ਼ਨ ਪੂਰੀ ਕਰਦੇ ਨੇ ਉਹਨਾਂ ਨੂੰ ਜੋਬ ਵੀ ਮਿਲੂਗੀ, ਉਹਨਾਂ ਦੀਆਂ ਸੇਵਾਵਾਂ ਉਹਨਾਂ ਦੀ ਜਿਹੜੀ ਕਲਾ ਹੈ ਉਹ ਵੀ ਠੀਕ ਥਾਂ ਤੇ ਲੱਗੂਗੀ ਤੇ ਬੱਚਿਆਂ ਨੂੰ ਵੀ ਫਾਇਦਾ ਹੋਊਗਾ, ਡਿਪਾਰਟਮੈਂਟ ਦਾ ਵੀ ਫਾਇਦਾ ਹੋਊਗਾ, ਇੱਕ ਨਵਾਂ ਪਲੇਟਫਾਰਮ ਤੇ ਨਵਾਂ ਤਰੀਕਾ ਜਿਹੜਾ ਹੈਗਾ ਪੜ੍ਹਾਈ ਦਾ ਉਹ ਆਊਗਾ। ਡਿਸਟ੍ਰਿਕਟ ਲੈਵਲ ਤੇ ਘੱਟੋ ਘੱਟ ਇੱਕ ਸਕੂਲ ਬਣਾਇਆ ਜਾ ਸਕਦਾ ਜਿੱਥੇ ਮਤਲਬ ਥੀਏਟਰ ਐਸ ਸਬਜੈਕਟ ਪੜ੍ਹਾਇਆ ਜਾ ਸਕਦਾ ਹੋਵੇ, ਇਹ ਇੱਕ ਮਹੱਤਵਪੂਰਨ ਗੱਲ ਨਿਕਲ ਕੇ ਬਾਹਰ ਆ ਸਕਦੀ ਹੈ ਜੇ ਇੱਥੇ ਫੋਕਸ ਕੀਤਾ ਜਾਵੇ। ਮੇਰੇ ਖਿਆਲ ਦੇ ਵਿੱਚ ਹੁਣ ਆਪਾਂ ਨੂੰ ਗੱਲ ਨੂੰ ਸਮਅਪ ਕਰ ਲੈਣਾ ਚਾਹੀਦਾ। ਗੁਰਨੈਬ ਹਾਂਜੀ ਸਰ, ਮੈਂ ਅਖੀਰ ਤੇ ਮਹਿਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ। ਗੁਰਨੈਬ, ਡਾਕਟਰ ਇੰਦਰਪ੍ਰੀਤ ਧਾਮੀ, ਸੁਖਜੀਵਨ ਜੁੜੇ ਹੋਏ ਨੇ ਇਸ ਵਕਤ, ਤੇ ਮਹਿਤਾ ਹੋਰਾਂ ਦੇ ਬਹਾਨੇ ਨਾਲ ਆਪਾਂ ਉਹਨਾਂ ਤੋਂ ਥੀਏਟਰ ਤੇ ਰੰਗਮੰਚ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੁਣੀਆਂ ਨੇ, ਥੀਏਟਰ ਦੇ ਮੋਢੀ ਬਾਰੇ ਗੱਲਾਂ ਕੀਤੀਆਂ ਨੇ, ਆਪਾਂ ਥੀਏਟਰ ਦੀ ਪਰੰਪਰਾ ਬਾਰੇ ਗੱਲਾਂ ਕੀਤੀਆਂ ਨੇ, ਡਾਕਟਰ ਸੁਰੇਸ਼ ਮਹਿਤਾ ਦੇ ਨਾਟਕ ਤੇ ਰੰਗਮੰਚ ਦੇ ਵਿੱਚ ਪਾਏ ਯੋਗਦਾਨ ਬਾਰੇ ਗੱਲਾਂ ਕੀਤੀਆਂ ਨੇ, ਥੀਏਟਰ ਨੂੰ ਐਸ ਟੂਲ, ਥੀਏਟਰ ਨੂੰ ਐਸ ਟੀਚਿੰਗ ਏਡ, ਥੀਏਟਰ ਨੂੰ ਐਸ ਸਟ੍ਰੈਟਜੀ ਕਿਵੇਂ ਯੂਜ਼ ਕੀਤਾ ਜਾ ਸਕਦਾ ਹੈ, ਤੇ ਸਾਡੇ ਸਕੂਲਾਂ ਦੇ ਵਿੱਚ ਥੀਏਟਰ ਨੂੰ ਕਿਵੇਂ ਪ੍ਰਮੋਟ ਕੀਤਾ ਜਾ ਸਕਦਾ ਹੈ, ਕਿਵੇਂ ਲਾਂਚ ਕੀਤਾ ਜਾ ਸਕਦਾ ਹੈ, ਐਜ ਸਬਜੈਕਟ ਕਿਵੇਂ ਕੀਤਾ ਜਾ ਸਕਦਾ ਹੈ ਤੇ ਐਸ ਟੈਕਨੀਕ ਕਿਵੇਂ ਕੀਤਾ ਜਾ ਸਕਦਾ ਹੈ, ਇਹ ਸਾਰੀਆਂ ਗੱਲਾਂ ਆਪਾਂ ਅੱਜ ਦੇ ਐਪੀਸੋਡ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਡਾਕਟਰ ਸੁਰੇਸ਼ ਮਹਿਤਾ ਹੋਰਾਂ ਨੇ ਬਹੁਤ ਸੋਹਣੀਆਂ ਗੱਲਾਂ ਆਪਣੇ ਨਾਲ ਕੀਤੀਆਂ ਨੇ ਤੇ ਨਵੇਂ ਮੁੱਦੇ ਤੇ ਧਿਆਨ ਫੋਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਅਗਲੇ ਦਿਨਾਂ ਦੇ ਵਿੱਚ ਡਾਕਟਰ ਸੁਰੇਸ਼ ਮਹਿਤਾ ਦੇ ਨਾਟਕ ਤੇ ਰੰਗਮੰਚ ਬਾਰੇ ਹੋਰ ਵੀ ਗੱਲਾਂ ਕਰਾਂਗੇ, ਇਹਨਾਂ ਦੇ ਥੀਏਟਰ ਹਾਊਸ ਬਾਰੇ ਗੱਲਾਂ ਬਾਤਾਂ ਕਰਾਂਗੇ ਤੇ ਉਸ ਨੂੰ ਪ੍ਰੋਪਰ ਤਰੀਕੇ ਨਾਲ ਇਹ ਕਿਵੇਂ ਚਲਾ ਰਹੇ ਨੇ, ਇਹਨਾਂ ਦੀ ਪਲੈਨਿੰਗ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਡਾਕਟਰ ਸੁਰੇਸ਼ ਮਹਿਤਾ ਜੀ, ਤੁਹਾਡਾ ਇੱਕ ਵਾਰੀ ਫਿਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੁੜੇ ਰਹੋ ਇਸੇ ਤਰ੍ਹਾਂ ਸਿਰਜਣਾਤਮਕ ਸਿੱਖਿਆ ਸੰਸਾਰ ਨਾਲ, ਆਪਣੇ ਅਧਿਆਪਕਾਂ ਦੇ ਨਾਲ ਤੇ ਨਾਟਕ ਤੇ ਰੰਗਮੰਚ ਨਾਲ। ਨਾਟਕ ਤੇ ਰੰਗਮੰਚ ਬਹੁਤ ਵੱਡਾ ਖੇਤਰ ਹੈ ਜਿਹਦੇ ਵਿੱਚ ਤੁਸੀਂ ਵੱਡਾ ਕੰਮ ਕਰ ਰਹੇ ਹੋ, ਇਸ ਲਈ ਤੁਹਾਡਾ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ। ਦੋਸਤੋ ਠੀਕ ਹੈ ਜੀ? ਓਕੇ ਸਰ, ਠੀਕ ਹੈ ਜੀ। ਓਕੇ, ਥੈਂਕ ਯੂ ਗੁਰਨੈਬ, ਬਹੁਤ ਅੱਛੀ ਗੱਲਬਾਤ ਕੀਤੀ ਹੈ ਤੁਸੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸਰ, ਥੈਂਕ ਯੂ।